1 करोड़ इनवैस किया तो 10 लाख 20 लाख पर मंथ अर्निंग लोग जो चंगे रेस्टोरेंट ने अज के टाइम लै रहे हैं। इंडिया के आके जो आप कोई बिजनेस करते हैं सैटअप जो आप ब्रांड अपना रजिस्टर करा के मार्केट च उतरते हैं सब तो पहला तो दिक्कत यही है कि वह चीज़ा कॉपीराइट बहुत जल्दी होंगे ने मतलब ब्रांड तुम अपना ब्रांड रजिस्टर कराया तो तुम तो अजे लॉन्च की तैयारी कर रहे हैं कि इस तरीके अभी ब्रांड उतारना बट थोड़ी कॉपी ये नहीं पता थोड़े तो पहला मार्केट के आ गई वो चीज़ तो बचन के लिए थोड़ा जहा इंडिया के बड़ा औखा हो जाता। हाँ जी, सत श्री अकाल सारयां नूं। माइंडफुल कास्ट दे विच तुहाडा फिर तो स्वागत है। अज दे इस एपीसोड दे विच अपने नाल बहुत ही स्पैशल गैसट शामिल हो चुके हैं जी, ऑल द वे फ्रॉम इंडिया, जगरूप सिंह जी, जो एक अकाउंटेंट्स ने और बहुत सारे बिजनेस उत्थे एनालिसिस करते हैं, बहुत वधिया इनसाइट रखते हैं इंडिया की ग्रोथ स्टोरी के उपर। उन्हां नाल गल्लबात करते हैं। सत श्री अकाल भाजी, एंड वेलकम टू द शो। सत श्री अकाल जी, थैंक यू फॉर द इनविटेशन ऑन द शो। यू आर वेरी वेलकम भाजी। जानना चाहवांगे आप इंडिया दे विच अजकल की चल रहा, बड़ी ग्रोथ स्टोरी सारी जगह लाइमलाइट हो रही है जी, स्टॉक मार्केट के हिसाब से देखा जाए तो नवीं शिखरां ते छू रहे आ इंडिया की इकोनमी। आप थोड़े जिहड़े समॉल स्केल बिजनेस हुंदे ने जिन्हां दे विच आम लोग मतलब बिजनेस करते हैं उन्हां बारे थोड़ा जिहा दसो भी वह भी उस तरह ही फलरिश कर रहे हैं ते जां फिर जिहड़ी चमक दमक वड्डी कारपोरेट तक ही रह गई है। नहीं सर, ऐदा कुछ नहीं है, बड़ी कारपोरेट भी ग्रो कर रही है इंडिया दे विच। जे आप देखते हैं तो इंडिया की जी मतलब ग्रोथ हैगी काफ़ी बढ़ रही है, चाहे वह मतलब अपना जिदा भी अपने वड्डी इंडस्ट्रीज़ ने वो अगे जा रही नाल दी नाल जी समॉल स्केल इंडस्ट्री है वह 2-3 सालों के काफ़ी चेंज आया, मतलब काफ़ी लोग जोड़े अपने सेल्फ बिजनेस नाल जुड़ रहे हैं तो गवर्नमेंट वालों भी काफ़ी हैल्प जी उन्होंने मिल रही है। हाँ जी, GST जो लॉन्च किया उस दौरान काफ़ी हल्ला गुला मचा भी जी समॉल स्केल इंडस्ट्री सी वो थोड़ा जि अनहैप्पी जे सी राइट ते लेकिन हुण मैं लगता पिक्चर काफ़ी चेंज हो गई है GST के नंबर देखते हुए तो जिहड़े हिसाब नाल पार्टिसिपेशन लग रही है GST दे विच भी काफ़ी वध गई है। सो दैट मीनस जिहड़े समॉल जिहड़े स्केल बिजनेस हैगे ना जिहड़े छोटे छोटे कारपोरेट्स हैगे ने वो भी हुण इहनू अडॉप्ट चंगी तरह कर ही लिया मेरे हिसाब नाल तां ना GST नूं। बिल्कुल बिल्कुल सर, जो GST लॉन्च होया 2017 के जुलाई 2017 के उदो कॉम्प्लीकेटड बहुत सीगा सिस्टम, काफ़ी कॉम्प्लीकेशन सीगियाँ। सैकेंड ये भी जिहड़ियां छोटियां इंडस्ट्रियां ने वह इन चीज़ों नाल जुड़िया नहीं सी हुई ना वो कोई नंबर लैंदियां सी बैट नंबर जां ना तो एकदम उन्होंने लग्या कि यार साढ़े उपर एक जाल जिहा रख दिता गया है ना भी इहनूं असीं किद्दां स्टैंड करांगे किद्दां समझावांगे तो उन्होंने एक बोझ जिहा लग्या, इसलिए उन्होंने 2017-18-19 थोड़ा गैप रखिया उन्होंने चीज़ों। आफ्टर दैट कोविड आ गया तो कोविड तो बाद जो हूँ इंडस्ट्री ग्रोथ की थी तो समझ आ गया तो दूसरा डिपार्टमेंट ने इंडियन गवर्नमेंट ने बहुत ईजी करता GST तो बहुत सुखाला जहा काम है तो लोग काफ़ी वो मतलब उन्होंने अधीन काम करना नाल काम करना पसंद कर रहे हैं तो इस ही कारण है कि GST की नंबरिंग बहुत बढ़ रही है। हाँ जी, बिजनेस भी सौखा हो रहा नवे बिजनेस भी है ना GST अडोप्ट कर रहे तो मेरा यहाँ बेनीफिट भी होंगे होना भाजी जिम्मे थोड़ा बहुत लोगों लोन लून लेना या फंडिंग लैनी GST जो टैक्स पे किया आई थिंक थोड़ा स्ट्रक्चर्ड हो जाती है चीज़ें राइट। हाँ हाँ बिल्कुल बिल्कुल, ईवन के GST की वैबसाइट पर ही कुछ लोन की ऑफरस आ जाती है जो अभी GST नंबर लें तो कुछ बैंकों ऑलरेडी साडा टाइप GST के थ्रू शुरू हो जाता है। जिहड़ियां समॉल स्केल इंडस्ट्रिया ने उन्होंने 10 लाख 20 लाख 50 लाख लेना काफ़ी ईजी हो जाता जेकर उन्होंने को GST नंबर हैगा आ। क्या बात है जी, इसलिए लोग प्रैफर कर रहे थे उस चीज़ में। परफेक्ट, तो जो आप गल करते हैं भी स्टॉक मार्केट के देखा जी पिछले 5 साल तो कई स्टॉक 5 गुना हो गए 10 गुना भी हो गए राइट, सो बहुत जबरदस्त प्रॉफिट कारपोरेट्स बना रही हैं तो समॉल स्केल बिजनेस भी वधिया पैसे पूसे बना रहे हैं जी लोग अजकल जिहड़े छोटे बिजनेस काम करते हैं लोग। हाँ बिल्कुल जी बिल्कुल, बहुत वधिया ग्रोथ करते हैं लोग समॉल स्केल के पिछे भी थोड़ी इनवैसटमेंट के नाल जो उन्होंने थोड़ा वधिया ग्रोथ हुंदा ना तो अगे वाल बुद्धदा है पुशअप हुंदा है, इसलिए लोग सैल्फ बिजनेस नूं तरजीह दे रहे हैं छोटे बिजनेस ने, चाहे वह ज़्यादातर जो पंजाब की मैं गल करा जिस हब के मैं बैठा है तो एग्रीकल्चर इंडस्ट्री नाल रिलेटेड यूनिट्स लगे आ, मतलब ट्रैक्टर पार्ट हैगा कंबाइन पार्ट हैगा आ जां मतलब कि अदर जिहड़ी इंडस्ट्री है उहदे छोटे छोटे पार्ट जिहड़े ने चंगी ग्रोथ कर रहे हैं आउट ऑफ इन मतलब पंजाब के उपरों जी सेल होंगी है बहुत ज्यादा, मतलब जिदा CNC मशीन लग गई BMC मशीन लग गई तो लोगों ने अपने एंड के उपर वो बिजनेस को तरजीह देना शुरू करता तो चंगा मार्जन लोग कमा रहे हैं उस चीज़ के जी। एंड डेवलपमेंट तो तुम नेकड आइज़ नाल देख सकते जो बंदा जाता है साढ़े अर्का NRI तो पिक्चर चेंज हो जाती है साल डेढ़ साल बाद ही काफ़ी सारी डेवलपमेंट सूँ देखने को मिल रही है नॉट ओनली बड़ी सिटी के ईवन समॉल जो टाउनस है उत्थे भी नवी तो नवे स्टोरस
ਜਿਹੜੇ ਆਪਣੇ ਚਾਹੇ ਬ੍ਰਾਂਡਸ ਤੁਹਾਨੂੰ ਹਰ ਤਰ੍ਹਾਂ ਦੇ ਦੇਖਣ ਨੂੰ ਮਿਲ ਰਹੇ ਨੇ ਨਾ। ਸੋ ਪਿੰਡਾਂ ਤੱਕ ਹੁਣ ਤਾਂ ਲੋਕਾਂ ਦੇ ਛੋਟੇ ਛੋਟੇ ਬਿਜ਼ਨਸ ਆ ਗਏ ਹੈ ਨਾ। ਸੋ ਈਵਨ ਬਰਗਰ ਪੀਜ਼ਾ ਜਿਹੜੀਆਂ ਵੀ ਆ ਗਈਆਂ ਹੈ ਨਾ। ਸੋ ਫਰਕ ਤਾਂ ਪੈ ਗਿਆ ਇੰਡੀਆ ਦੇ ਵਿੱਚ ਕਾਫੀ। ਬਿਲਕੁਲ, ਪਿੰਡ ਜਿੱਦਾਂ ਹੁਣ ਤੁਸੀਂ ਪਿੰਡਾਂ ਦੀ ਗੱਲ ਕਰੀਏ, ਜੇ ਮੈਂ ਆਪਾਂ ਪਿੰਡਾਂ ਦੀ ਗੱਲ ਕਰੀਏ ਤਾਂ ਪਹਿਲਾਂ ਪਿੰਡਾਂ ਦੇ ਲੋਕ ਖੇਤੀ ਤੱਕ ਸੀਮਤ ਸੀਗੇ, ਤਾਂ ਉਹਨਾਂ ਨੇ ਐਗਰੀਕਲਚਰ ਲੈਂਡ ਨੂੰ ਹੀ ਆਪਣਾ ਮੇਨ ਕਿੱਤਾ ਸਮਝਿਆ ਸੀ, ਸਿਰਫ ਖੇਤੀ ਕਰਨੀ ਅਤੇ ਆਪਣੇ ਘਰਾਂ ਦੇ ਵਿੱਚ ਚਲਾ ਜਾਣਾ। ਬਟ ਹੁਣ ਇੱਦਾਂ ਨਹੀਂ ਆ, ਪਿੰਡਾਂ ਦੇ ਵਿੱਚ ਕਾਫੀ ਬਿਜ਼ਨਸ ਡਿਵੈਲਪ ਹੋ ਰਹੇ ਆ, ਪੋਲਟਰੀ ਇੰਡਸਟਰੀਜ਼ ਪਿੰਡਾਂ ਦੇ ਵਿੱਚ ਕਾਫੀ ਵਧੀਆ ਲੈਵਲ 'ਤੇ ਫੈਲ ਗਈ, ਮਤਲਬ ਨੇ ਜਿਹਨਾਂ ਗੱਲ ਕੀਤੀ ਛੋਟੇ ਛੋਟੇ ਪ੍ਰੋਡਕਟ ਹੈਗੇ ਨੇ ਜਿਹੜੇ ਟਰੈਕਟਰ ਦੇ, ਟਰੈਕਟਰ ਮੈਨੂਫੈਕਚਰਿੰਗ ਦੇ ਹੋ ਗਏ ਜਾਂ ਕੰਬਾਈਨ ਦੇ ਹੋ ਗਏ, ਉਹ ਪਿੰਡਾਂ ਦੇ ਵਿੱਚ ਹੁਣੇ ਸੈਟਅਪ ਸ਼ੁਰੂ ਹੋ ਗਏ। ਮੈਨੂੰ ਇਹ ਲਈ ਜਿਹੜੀ ਸਬਸਿਡੀ ਅਵਾਇਡ ਕਰਦੀ ਹੈ, ਜੇ ਤੁਸੀਂ ਅਰਬਨ ਦੇ ਵਿੱਚ ਕਰਦੇ ਹੋ ਤਾਂ ਘੱਟ ਹੈ, ਜੇ ਰੂਰਲ ਦੇ ਵਿੱਚ ਕਰਦੇ ਹੋ ਤੁਹਾਨੂੰ ਫੈਸਿਲਿਟੀਜ਼ ਜ਼ਿਆਦਾ ਨੇ, ਤਾਂ ਪਿੰਡਾਂ ਦਾ ਗਰੋਥ ਰੇਟ ਆ ਜਿਹੜਾ ਉਹ ਸ਼ਹਿਰਾਂ ਦੇ ਮੁਕਾਬਲੇ ਆਈ ਥਿੰਕ ਵੱਧ ਰਿਹਾ ਹੈ, ਉੱਚਾ ਹੋ ਰਿਹਾ ਹੋਰ। ਮੈਂ ਉਹੀ ਗੱਲ ਕਰਨੀ ਸੀ, ਜਦੋਂ ਬੰਦਾ ਕੋਈ ਬਿਜ਼ਨਸ ਕਰਦਾ ਹੈ ਚਾਹੇ ਪਿੰਡ ਵਿੱਚ ਹੈ ਚਲੋ ਸ਼ਹਿਰ ਦੇ ਵਿੱਚ ਹੈ, ਇੰਡੀਆ ਦੇ ਵਿੱਚ ਜਿਵੇਂ ਫੰਡਿੰਗ ਦੀ ਗੱਲ ਹੈ ਚਾਹੇ ਸਟਾਰਟਅਪ ਫੰਡਿੰਗ ਹੋ ਗਈ ਜਾਂ ਫਿਰ ਜਾਂ ਬਿਜ਼ਨਸ ਥੋੜ੍ਹੀ ਡਿਵੈਲਪ ਹੀ ਹੈਗੀ ਆ, ਤੁਸੀਂ ਉਹ ਐਕਸਪੈਂਸ਼ਨ ਕਰਨੀ ਹੈ, ਕਿੰਨਾ ਕੁ ਈਜ਼ੀ ਹੈ ਅੱਜ ਦੀ ਡੇਟ ਵਿੱਚ? ਥੋੜ੍ਹਾ ਜਿਹਾ ਦੱਸੋਗੇ ਵੀ ਜਾਂ ਫਿਰ ਪਹਿਲਾਂ ਵਾਂਗੂ ਹੀ ਹੁਣ ਵੀ ਗੇੜੇ ਛੇੜੇ ਕਾਫੀ ਲਾਉਣੇ ਪੈਂਦੇ ਆ ਲੋਨ ਲੈਣ ਵਾਸਤੇ? ਜੀ, ਫੰਡਿੰਗ ਇੰਡੀਆ ਅੱਜ ਕੱਲ੍ਹ ਦਾ ਸਮਾਂ ਹੈਗਾ ਕਿ ਫੰਡਿੰਗ ਲੈਣਾ ਕੋਈ ਜ਼ਿਆਦਾ ਟਫ ਨਹੀਂ ਹੈਗਾ, ਮਤਲਬ ਜੇ ਤੁਸੀਂ ਕੰਮ ਕਰ ਰਹੇ ਹੈਗੇ ਹੋ, ਤੁਹਾਡੀ ਸਿਵਲ ਓਕੇ ਹੈਗੀ ਆ, ਬੈਂਕ ਦੇ ਵਿੱਚ ਜਾਂਦੇ ਹੋ ਤਾਂ ਬੈਂਕ ਸਭ ਤੋਂ ਪਹਿਲਾਂ ਤੁਹਾਡੀ ਸਿਵਲ ਚੈੱਕ ਕਰਦਾ ਹੈ, ਪੈਨ ਕਾਰਡ, ਆਧਾਰ ਕਾਰਡ ਨੂੰ ਪਾਉਂਦਾ, ਇੱਕ ਸਿਵਲ ਆ ਜਾਂਦੀ ਹੈ, ਤੁਹਾਡਾ ਸਕੋਰ ਓਕੇ ਹੈਗਾ ਤਾਂ ਫੰਡਿੰਗ ਦਾ ਕੋਈ ਵੀ ਇਸ਼ੂ ਨਹੀਂ ਹੈ, ਬਹੁਤ ਈਜ਼ੀਲੀ ਤੁਹਾਨੂੰ ਫੰਡਿੰਗ ਮਿਲ ਜਾਂਦੀ ਹੈ। ਈਵਨ ਕਿ ਇਹ ਹੈਗਾ ਕਿ ਜਿਹਦੀ ਸਿਵਲ 80 ਹੈਗੀ ਹੈ, ਵਧੀਆ ਹੈਗੀ ਹੈ, ਤਾਂ ਬੈਂਕਾਂ ਉਹਦੇ ਘਰ ਖੁਦ ਆਉਂਦੀਆਂ ਫੰਡਿੰਗ ਦੇਣ ਦੇ ਲਈ। ਬਟ ਇਹ ਕਿ ਤੁਹਾਡਾ ਰਿਕਾਰਡ ਅੱਛਾ ਹੋਣਾ ਚਾਹੀਦਾ, ਤੁਹਾਡੀਆਂ ਜਿਹੜੀਆਂ ਇੰਸਟਾਲਮੈਂਟਸ ਨੇ ਉਹ ਮਤਲਬ ਕਿਤੇ ਗੈਪ ਨਹੀਂ ਹੋਣਾ ਚਾਹੀਦਾ ਹੈਗਾ, ਤਾਂ ਫੰਡਿੰਗ ਲਈ ਕੋਈ ਜ਼ਿਆਦਾ ਮਤਲਬ ਦਿੱਕਤ ਨਹੀਂ ਹੈਗੀ। ਜੇ ਆਪਾਂ ਇੱਕ ਸਹੀ ਬਿਜ਼ਨਸਮੈਨ ਦੇ ਤੌਰ 'ਤੇ ਬਿਜ਼ਨਸ ਕਰ ਰਹੇ ਹੈਗੇ ਹਾਂ, ਤੁਹਾਡੀ ਸਿੰਪਲ ਓਕੇ ਹੈਗੀ ਆ, ਮੈਨੂੰ ਨਹੀਂ ਲੱਗਦਾ ਵੀ ਫੰਡਿੰਗ ਲੈਣ ਦੇ ਲਈ ਕਿਸੇ ਨੂੰ ਦਿੱਕਤ ਆ ਸਕਦੀ ਹੈ। ਬਾਕੀ ਅਗਰ ਤੁਸੀਂ ਜਿਵੇਂ ਤੁਸੀਂ ਟੈਕਸ ਵਗੈਰਾ ਪ੍ਰੋਪਰ ਟਾਈਮ ਟੂ ਟਾਈਮ ਕਰਦੇ ਹੈਗੇ ਆ, ਔਰ GST ਨੰਬਰ ਜਿਵੇਂ ਤੁਸੀਂ ਪਹਿਲਾਂ ਕਿਹਾ ਤੁਹਾਡੇ ਕੋਲ ਹੈਗਾ, ਸੋ ਇਹ ਚੀਜ਼ਾਂ ਵੀ ਹੈਲਪ ਕਰਦੀਆਂ ਤੁਸੀਂ ਅਗਰ ਤੁਹਾਡਾ ਪ੍ਰੋਪਰ? ਹਾਂ, ਕਾਫੀ ਮੈਟਰ ਕਰਦੇ ਆ। ਜੀ ਬਿਲਕੁਲ, ਤੁਸੀਂ ਟਾਈਮ 'ਤੇ ITR ਫਾਈਲ ਕਰ ਰਹੇ ਹੈਗੇ ਹੋ, ਟਾਈਮ 'ਤੇ ਤੁਹਾਡੀ GST ਰਿਟਰਨ ਜਾ ਰਹੀ ਹੈਗੀ ਆ। ਬਸ ਇੰਡੀਆ ਦੇ ਵਿੱਚ ਇੱਕ ਦਿੱਕਤ ਹੈਗੀ ਆ ਕਿ ਲੋਕ ਬਿਜ਼ਨਸ ਜਿਹੜਾ ਹੈਗਾ ਮਤਲਬ 2 CR 3 CR ਕਰ ਰਹੇ ਹੈਗੇ ਆ, GST ਦੇ ਵਿੱਚ ਜਾ ਕੇ ਦੇਖਦੇ ਆ ਤਾਂ 20 lakh ਹੀ ਉਹਨਾਂ ਦੀ ਟਰਨ ਓਵਰ ਹੁੰਦੀ ਹੈ, ਉਹ ਦਿੱਕਤ ਹੈਗੀ ਆ। ਮਤਲਬ ਬਿਜ਼ਨਸ ਨੂੰ ਉਹ ਜੇ ਆਲ ਓਵਰ ਦੇਖੀਏ ਤਾਂ 2 CR 3 CR 5 CR ਤੱਕ ਲੋਕ ਬਿਜ਼ਨਸ ਕਰਦੇ ਆ, ਬਟ ਜਦੋਂ ਅਸੀਂ ਬੁੱਕਸ ਚੱਕਦੇ ਹੈਗੇ ਹਾਂ ਉਹਨਾਂ ਦੀਆਂ, ਜਦੋਂ ਅਸੀਂ ਬੁੱਕਸ ਵੱਲ ਦੇਖਦੇ ਹੈਗੇ ਹਾਂ ਤਾਂ ਉਹ ਮੈਂਟੇਨ ਹੁੰਦਾ ਯਾਰ 30 lakh 35 lakh 40 000, ਉਹ ਦਿੱਕਤ ਹੈਗੀ ਹੈ ਇੰਡੀਆ ਦੇ ਵਿੱਚ ਅਜੇ, ਲੋਕੀ ਥੋੜ੍ਹਾ ਜਿਹਾ ਕੱਚਾ ਪੱਕਾ ਜਿੱਦਾਂ ਮੈਂ ਕਹਿੰਦਾ ਕਿ ਰਿਪੋਰਟ ਘੱਟ ਕਰਦੇ ਆ। ਉਹ ਦਿੱਕਤ ਹੈ। ਪਰ ਜਿਹਨੇ ਜਿਹਦਾ ਏਮ ਹੈਗਾ ਵੀ ਮੈਂ ਐਕਸਪੈਂਸ਼ਨ ਅਗਰੈਸਿਵਲੀ ਕਰਨੀ ਹੈਗੀ ਆ ਜਾਂ ਨਵਾਂ ਕੁਛ ਕਰਨਾ ਹੈ, ਫੰਡ ਲੈਣੇ ਨੇ, ਪੈਸਾ ਚੱਕਣਾ ਮਾਰਕੀਟ 'ਚੋਂ, ਉਹਨੂੰ ਫਿਰ ਮੈਨੂੰ ਲੱਗਦਾ ਨੰਬਰ ਥੋੜ੍ਹੇ ਜਿਹੇ ਵਧੀਆ ਦਿਖਾਉਣੇ ਚਾਹੀਦੇ ਹਨ। ਹਾਂ ਬਿਲਕੁਲ ਬਿਲਕੁਲ ਰਾਈਟ ਜੀ। ਅਤੇ ਆਪਾਂ 2-3 ਬਿਜ਼ਨਸ ਦੀ ਗੱਲ ਕੀਤੀ, ਇੱਕ ਤਾਂ ਤੁਸੀਂ ਕਿਹਾ ਵੀ ਐਗਰੀਕਲਚਰ ਰਿਲੇਟਡ ਜਿਹੜੇ ਬਿਜ਼ਨਸ ਇਸ ਟਾਈਮ ਚੱਲਦੇ ਹੈਗੇ ਨੇ ਜਾਂ ਇਹ ਪਿੰਡਾਂ ਦੇ ਵਿੱਚ ਪੋਲਟਰੀ ਵਗੈਰਾ ਦਾ ਵੀ ਹੈਗਾ, ਇਸ ਟਾਈਮ ਤੁਸੀਂ ਪਹਿਲਾਂ ਤਾਂ ਇਹ ਦੱਸੋ ਵੀ ਜਿਹੜੀ ਐਕਚੁਅਲ ਪਿਕਚਰ ਆ ਪੰਜਾਬ ਦੇ ਵਿੱਚ ਅਤੇ ਇੰਡੀਆ ਦੇ ਵਿੱਚ ਵੀ ਕਿਹੜੇ ਯਾਨੀ ਟੌਪ ਦੇ 4-5 ਬਿਜ਼ਨਸ ਲੱਗਦੇ ਜਿੱਥੇ ਇਸ ਟਾਈਮ ਜ਼ਿਆਦਾ ਲੋਕਾਂ ਦਾ ਅਟਰੈਕਸ਼ਨ ਹੈਗੀ ਆ ਜਾਂ ਉਹਦੇ 'ਚ ਪੈਸਾ ਵੀ ਬਣਾ ਰਹੇ ਨੇ ਲੋਕ, ਇਸ ਟਾਈਮ ਕਿਹੜੇ ਉਹ ਬਿਜ਼ਨਸ ਹੈਗੇ ਨੇ? ਬੇਸਿਕਲੀ ਜੇ ਗੱਲ ਕਰੀਏ ਅੱਜ ਕੱਲ੍ਹ ਫੂਡ ਪ੍ਰੋਡਕਟਸ, ਜਿਹੜੇ ਪੈਕਿੰਗ ਪ੍ਰੋਡਕਟਸ, ਮਤਲਬ ਲੋਕਾਂ ਦਾ ਮਾਈਂਡ ਸੈਟਅਪ ਚੇਂਜ ਹੋ ਗਿਆ ਕਿ ਜੇ ਮੈਂ ਮਤਲਬ ਹਲਦੀ ਵੀ ਲੈਣ ਜਾ ਰਿਹਾ ਹੈਗਾ, ਗਰੋਸਰੀ ਵੀ ਲੈਣ ਜਾ ਰਿਹਾ ਹੈਗਾ, ਤਾਂ ਮੈਂ ਦੇਖਾਂਗਾ ਕਿ ਕਿਹੜਾ ਬ੍ਰਾਂਡ ਮੈਂ ਚੱਕਣਾ ਆ। ਮੀਨਸ ਮੈਂ ਪਹਿਲਾਂ ਲੋਕ ਸੀਗੇ ਕਿ ਰੇਟ ਦੇਖਦੇ ਸੀ, ਬਟ ਮੈਨੂੰ ਲੱਗਦਾ ਕਿ ਹੁਣ ਲੋਕ ਬ੍ਰਾਂਡ ਵੇਖਦੇ ਆ, ਤਾਂ ਸਭ ਤੋਂ ਜ਼ਿਆਦਾ ਡਿਵੈਲਪ ਕਰ ਰਹੇ ਹੈਗੇ ਨੇ ਫੂਡ ਇੰਡਸਟਰੀ ਦੇ ਬਿਜ਼ਨਸ। ਤੁਹਾਡਾ ਪੈਕਿੰਗ ਦਾ, ਤੁਸੀਂ ਆਪਣਾ ਬ੍ਰਾਂਡ ਰਜਿਸਟਰਡ ਕਰਨਾ, ਕੁਛ ਵੀ ਤੁਸੀਂ ਮੈਨੂਫੈਕਚਰਿੰਗ ਕਰਨਾ, ਇੱਕ ਪ੍ਰੋਪਰ ਬ੍ਰਾਂਡ ਲੈ ਕੇ ਉਹਨੂੰ ਤੁਸੀਂ ਮਤਲਬ ਲਾਂਚ ਕਰਦੇ ਹੋ, ਮਾਰਕੀਟ 'ਚ ਉਤਰਦੇ ਹੋ, ਤਾਂ ਉਹ ਬੈਸਟ ਹੈਗਾ ਕਿਆ, ਮਤਲਬ ਉਹਦੀ ਗਰੋਥ ਜਿਹੜੀ ਹੈਗੀ ਹੈਗੀ ਬਾਕੀਆਂ ਦੇ ਮੁਕਾਬਲੇ 30-50% ਜ਼ਿਆਦਾ ਹੋ ਰਹੀ ਆ, ਜਿਹੜੀ ਬਾਕੀ ਬਿਜ਼ਨਸ ਦੇ ਮੁਕਾਬਲੇ ਜੇ ਫੂਡ ਹੀ ਵੇਚਣਾ, ਜਿਹੜੀ ਪੈਕਿੰਗ ਦੀ ਪ੍ਰੋਡਕਟ ਜੀ। ਸੋ ਜੇ ਤੁਸੀਂ ਜਿਹੜਾ ਬੰਦਾ ਫੂਡ ਦਾ ਬਿਜ਼ਨਸ ਕਰਦਾ ਜਿਹੜਾ ਮਤਲਬ ਜੇ ਪੈਕੇਜ ਕਰਕੇ ਕਰਦਾ ਤਾਂ ਉਹਦੀ ਜਿਹੜੀ ਪ੍ਰੋਫਿਟੇਬਿਲਟੀ ਹੈ 30-40% ਹਾਇਰ ਹੈ, ਮਾਰਜਨ ਆਪਾਂ ਕਹਿ ਦਈਏ, ਰਾਈਟ? ਹਾਂ, ਦੂਸਰਿਆਂ ਨਾਲੋਂ 30-40% ਹਾਇਰ ਹੈ, ਤਾਂ ਉਹਦੀ ਸੇਲ ਵੀ ਕਾਫੀ ਜ਼ਿਆਦਾ ਮਤਲਬ ਬਾਕੀਆਂ ਨਾਲੋਂ ਅਪ ਦਿਖੇਗੀ ਤੁਹਾਨੂੰ, ਇਹ ਚੀਜ਼ ਕਾਫੀ ਗਰੋ ਕਰ ਰਹੀ ਹੈਗੀ ਹੈ। ਬਿਲਕੁਲ ਜੀ, ਇਹ ਗੱਲ ਤੁਸੀਂ ਸਹੀ ਕਹੀ ਵੀ ਅੱਜ ਕੱਲ੍ਹ ਜਿਹੜੇ ਅਟਰੈਕਸ਼ਨ ਹੈਗੀ ਆ ਪੈਕੇਜਿੰਗ ਫੂਡ, ਹਰ ਬੰਦਾ ਯੂਨੋ ਵਧੀਆ ਜਗ੍ਹਾ ਜਾ ਕੇ ਖਾਣਾ ਚਾਹੁੰਦਾ ਹੈ ਜਾਂ ਵੱਡੇ ਸਟੋਰਾਂ ਤੋਂ ਚੀਜ਼ ਹੁਣ ਕਾਫੀ ਲੈਂਦੇ ਆ ਲੋਕ, ਚਾਹੇ ਰਿਲਾਇੰਸ ਦੇ ਸਟੋਰ ਹੋਣ, ਪਹਿਲਾਂ ਈਜ਼ੀ ਡੇ ਚੱਲਦਾ ਹੁੰਦਾ ਸੀ, ਹੁਣ ਤਾਂ ਪਤਾ ਨਹੀਂ ਹੈਗਾ ਈਜ਼ੀ ਡੇ ਕਿ ਨਹੀਂ। ਈਜ਼ੀ ਡੇ ਚੱਲਦਾ, ਈਜ਼ੀ ਡੇ ਸਮਾਰਟ ਪੁਆਇੰਟ ਹੋ ਗਿਆ, ਰਿਲਾਇੰਸ ਨੇ ਟੇਕ ਓਵਰ ਕਰ ਲਿਆ ਸੀਗਾ,
हाँ हूँ अजकल सारे पिंड भी मतलब उन्होंने स्टोर च ओपन हो गए, बट फिर भी थोड़ा यह है कि साढ़े लोग ना अपनी मतलब अपनी जी चीज़ है जो पैकिंग च देख लिया लाइक उन्होंने चकना ज़्यादा पसंद करते, उन्होंने परचेज करना ज़्यादा पसंद करते हैं। मतलब यह है कि जो असं इंडियन कल्चर जुड़ के या पंजाब के कल्चर जुड़ के कोई चीज़ लॉन्च करते हैं तो वो जी सेल वैल्यू हैगी दूजे के मुकाबले काफ़ी वधिया हायर लैवल पर जाती है। जी एक तो फूड प्रोडक्ट्स का तुम्हें किया है, एक जिमें होर क्लोदिंग वगैरह के किमें जो लोग कम करते हैं, फूड फूड तो एक तो हो गया प्रोडक्ट जो पैकेजिंग करके बेचना है जी, राइट। एक लोगों ने कुकिंग फूड जोड़ा हो गया, हाँ तो अजकल तो टिकटॉक से टिकटॉक तो नहीं चलती, चलो अपने सोशल मीडिया से बहुत सारे फेमस कर देंगे, कद कोई रेहड़ी वाले फेमस हाँ हाँ बिल्कुल बिल्कुल अपनी अपनी रेसपीज बना के उन्होंने चीज़ों को बहुत फेमस करते हैं, क्योंकि वो खाने वाला आउटसाइड खाने वाला कल्चर भी काफ़ी हो गया, लोग बाहर जाते हैं स्पेंडिंग करते हैं, सो ये दोन सॉरी दोनों फूड की सैगमेंट काफ़ी मतलब ज़्यादा पॉपुलर है ना। हाँ बिल्कुल जी, होटल उहदे नाल देखो होटल इंडस्ट्री भी काफ़ी ग्रो कर रही हैगी है, जो हुण तुसीं इंडिया आते हैगे हो तो रोड के उपरों तुसीं लंघ रहे हैगे हो तो तुसीं देखोगे कि तुहानूं काफ़ी वधिया लैवल ते होटल जां रेस्टोरेंट्स खुलदे नज़र आउणगे, क्योंकि वो ग्रो अप कर रहे हैगे ने होटल इंडस्ट्री। अज तो 4 साल पहलां 3 साल पहलां जे आपां तुसीं इंडिया आते सीगे तां तुहानूं ढाबे ज़्यादा दिखते सीगे ना, जदों आपां फ्लाइट लैण जांदे आ वो सारा स्ट्रक्चर चेंज हो गया, मतलब बिल्डिंग्स बहुत ज़्यादा सोहनिया हो गई जो उन्होंने फूड क्वालिटी अच्छी होंगी जा रही है, क्योंकि लोग उधर न स्पेंड करना अपने मतलब पॉकेट के ज़्यादा मतलब वधिया समझते हैं, तो थोड़ा वो चीज़ भी ग्रोथ जी बढ़ रही है, तो मैं लगता कि इन फ्यूचर 5 to 10 years ये चीज़ ने होर ग्रो अप करना है, होर अगे वधना है होटल इंडस्ट्री ने। फाइन डाइन जो कोई मतलब फिक्स भी काफ़ी हो गए ने, एंड क्योंकि लोग बाहर जाते हैं, एक हो ही गया भी हफ्ते च एक दी बार जाके बाहर खाना है, खासकर जी वधिया सिटीज़ दे विच तां मैं देखिया वह भी एक बड़ा, क्योंकि असं लास्ट टाइम बैठे से असं गल्लां कर रहे थे जदों डिनर कर रहे थे एक बड़े होटल दे विच रेस्टोरेंट दे विच, तो उत्थे देखिया भी जी 50% जी सी ना मोर दैन 50% वीमनस की प्रेजेंस है। अज तो मैं 10 साल पहलां तक इन्ना नहीं हुंदा सी, लोग जाते सी लाइक मोस्टली मेल डोमिनेट लोग बाहर ज़्यादा जाते सी ना, तो हुण तां मतलब ओपन अप हो गया, काफ़ी इकोनमी ओपन अप हो गई, विमेन काफ़ी हो गई है जी। हूँ जिहड़े छोटे शहर ने जां वड्डे शहर ने उहदे देखो तुसीं किट्टी पॉटी हॉल स्पैशल बनाए जांदे आ होटल दे विच, क्योंकि वो वूमेन्स दा जिहड़ा ग्रुप हैगा मतलब डे टाइम जां ईवनिंग टाइम जां नाइट टाइम वो काफ़ी टाइम अपने विच स्पेंड करदे आ, हर एक होटल दे विच तुहानूं किट्टी हॉल जरूर मिलेगा, क्योंकि 50 या 20 फीमेल्स मिलकर अपना वधिया किट्टी पार्टी के तौर पर इंजॉय करदियां ने, ते बाकी मेल्स दे विच भी जिदा हुण पहला नहीं सीगा कि लोग अजकल बाहर जाते हैं पब जाते हैं इंजॉय करते हैं प्रोपर लाइफ नूं, ते वो चीज़ वधिया मतलब चंडीगढ़ वर्गियां सिटीज़ दे विच जां पटियाला वर्गी सिटी दे विच जां मतलब इंडिया दे विच होर जिहड़ियां आलरेडी पहले डिवेलप सिटीज़ ने मैट्रो सिटीज़ उन्हां दे विच तां चल ही रहा सीगा, बट हुण छोटे शहरां दे विच भी इस चीज़ का मतलब कि काफ़ी ज़्यादा समा आ गया है। सो तुहाडे मुताबिक जे किसी ने लैसे इन्वेस्टमेंट करनी है, लैसे कोई आपां केस लैणा कोई NRI बंदा ही लैके आ रहा कोई 5-10 करोड़ तो उन्हें इदा कोई छोटा होटल बनाना है, सो इज अ बाइबल प्रोजेक्ट भी ठीक है, खर्चा खुर्चा वधिया कढ दिंदे होटल तुसीं तां अकाउंटेंसी करदे हो। बिल्कुल सर बिल्कुल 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 होटल इंडस्ट्री तो इन्नी ज़्यादा ग्रोथ कर रही हैगी है कि तुसीं मैं तुहानूं पहलां दस्सिया कि जे तुसीं चंडीगढ़ वल नूं निकलदे हो जां तुसीं आपां अमृतसर नूं फ्लाइट लैण जांदे आ तां तुसीं देखोगे होटल इंडस्ट्री किन्नी ज़्यादा डिवेलप हो रही है, मतलब वन टाइम इनवैसट करके 3 करोड़ या 4 करोड़ रुपये वन टाइम तो वधिया अर्निंग कमा रहे हैं, मतलब 1 करोड़ इनवैसट किया तो 10 लाख 20 लाख पर मंथ अर्निंग लोग जो चंगे रेस्टोरेंट ने वो अज के टाइम के लै रहे हैं, तो उसके GST का भी जिदा GST की रेशो घट है 5% GST होंगे है ना, वो चीज़ों का काफ़ी मतलब बेनीफिट्स लोग लेंदे है, तो होटल इंडस्ट्री के इनवैसट करना चंगी अजक एक मतलब वधिया ग्रोथ के लैवल का हो रहा है सिस्टम। सो मतलब आने वाले टाइम के तुम लगता भी ये फ्लरिश ही करेगा ये होटल इंडस्ट्री, क्योंकि जिदा जिदा लोगों का ट्रेंड चेंज हो रहा, अर्बनाइजेशन हो रही है, पापूलेशन भी इनक्रीज हो रही है, तो जो तुम अज कित होटल बना रहे हो लैसे बी टाउन की गल कर लीए पर नॉट लाइक चंडीगढ़ जिमें पटियाला की गल कर ली, पटियाला भी चलो बहुत बड़ा जो छोटे होर जो छोटे टाउन है, मैं संगरूर है जी, हाँ जी जिम्मे संगरूर हो गया जो साढ़े जुगराओं है, मैं उत्थे देखिया हूँ उत्थे पहला जिते जाते हूँ उत्थे टेबल नहीं मिलता, पहले 2 साल पहले नवा बनाया से उदो खाली हुंदा सी, हुण 2 साल दे विच ही इन्नी उन्होंने हो गई है डिमांड,
बस उही है ना, क्योंकि मतलब जिदा हर चीज़ एक चेन सिस्टम के अधीन चल रही हैगी है। जिदा जिहड़े मतलब तुसीं जगराऊं की गल की, मैं संगरूर की गल की, मलेरकोटले की गल की, तो इत्थे स्मॉल स्केल इंडस्ट्रीज ज़्यादा ने, मतलब छोटिया इंडस्ट्रीज के लोग ज़्यादा ने, तो जो वह ग्रो कर रही इंडस्ट्री उन्हां दी पॉकेट दे विच पैसा आ रहा है, तो जो पैसा पॉकेट के आ रहा तो डेफिनेटली ट्रेंड चेंज हो गया कि लोग बाहर फूड मतलब जाते हैं है ना टाइम स्पेंड करने लिए, चाहे वह डिनर कर रहे हैं, चाहे वह मूवीज़ देख रहे हैं, चाहे वह मतलब अदर कितने घूम रहे हैं, तो करके चीज़ा ग्रोथ कर रही ने। जे माइनर जो बिजनेस ने स्मॉल स्केल इंडस्ट्रीज ने वह ग्रोथ कर दें तो डेफिनेटली पैसा जोड़ा आ होटल इंडस्ट्री वालों, फूड इंडस्ट्री वालों, या मतलब अबरॉड के वालों घूम फिरन के लिए वो ही मतलब यूज होंदा है। उही चीज़ है कि स्मॉल स्केल इंडस्ट्री जो ग्रो करती है तो वह देखो जो कोई बड़ी इंडस्ट्री ग्रो करती हैगी है, लाइक अंबानी है, बाकी बड़ी इंडस्ट्री ने, तो वो इन्वेस्टमेंट जी आउट ऑफ इंडिया ज़्यादा शो होंगी पर दिखती हैगी है, शेयर मार्केट के ज़्यादा दिखती हैगी है। वो मुकाबले जो स्मॉल स्केल इंडस्ट्री ग्रोथ करती है तो वो जी आउटपुट हैगी मतलब कि लोकल मार्केट के ज़्यादा दिखती है सू जी, जिहड़े शोरूम्स हैगे ने मतलब कपड़े दे हैगे ने उन्हां दी सेल वध जांदी हैगी आ, जां कारां जिहड़ियां सेल हो रही ने चाहे वह यूज़ड कार हैगी चाहे न्यू कार हैगी उन्हां दी सेल वध जांदी है, तो उत्थों पता लगता है कि जिहड़ी स्मॉल स्केल इंडस्ट्री है वह ग्रो अप कर रही है जी। सो एक तां पॉकेट दे विच पैसा आ रहा तो खर्च रहे है। बिल्कुल बिल्कुल सही गल है जी। हुण एक तां आपां एक दो आइडिया तां डिस्कस कीते भी चलो होटल प्लस रेस्टोरेंट काइंड ऑफ बिजनेस जिहदे कोल थोड़े जिहे हैगे पैसे, जां फिर आपां पहलां एग्रीकल्चर रिलेटेड जिहड़ा प्रोडक्ट्स की गल कीती हैगी राइट, जां फूड पैकेजिंग की गल कीती आ। इस तों इलावा जिवें होर ट्रडिशनल बिजनेस हुंदे आ कोई जिवें यूज्ड कार की तुसीं गल कीती आ, इदां दी इंडस्ट्री च भी लोग करदे हैगे ने, सो जां सर्विस इंडस्ट्री दे विच, सो उत्थे भी हैगा अज्ज डेट च मतलब जे किसी ने बिजनेस कर रहा है तो लगता भी आने टाइम। बिल्कुल सर बिल्कुल, जो मैं हुने हुने चलो अपनी गल हुई यूज़ड कार दे विच, मतलब यूज़ड कार दे विच बहुत चंगा बिजनेस है क्योंकि मतलब पंजाब दे विच ज़्यादातर NREs जो आते हैं तो वो देखते हैं कि कहड़ी गड्डी लैनी है ना, उन्होंने थोड़े टाइम लिए इंडिया रुकना होंगे, मतलब 2 महीने रुक रहा 3 महीने रुक रहा, तो नवी गड्डी लैन के नालों यूज़ड कार लैना प्रैफर करते हैं क्योंकि वह रेट के काफ़ी ज़्यादा फर्क होंगे, बट जो कार्स नेगियाँ वो चंगी हालत के मिल जाएँ ने, तो असी देखते हैं मतलब कि ज़्यादातर जिदा मैं कुछ बंदा जो यूज करना तो एक तरह का सीजन बन गया, तुम्हें पता है कि नवंबर चल रहा है NREs ने आना है तो पहले गड्डिया का स्टॉक भर लेंगे, तो जो NREs पहुंचे होंगे उन्होंने परफेक्ट गड्डी मतलब बहुत जल्दी सेल हो जाए ने उन्होंने जी, ये चीज है मतलब कि जो बंदा आके इधर पहला यूज़ करता बिजनेस करता है 2-3 करोड़ रुपए इनवैसट करके अपने मतलब वधिया कार्ज नूं स्टैंड करता है अपने उहदे शोरूम दे विच, तां उह चंगी मतलब एक बिजनेस अपॉर्चुनिटी हैगी है, लोकी पैसा कमा सकते उहदे विच। बिल्कुल जी, और मैं खुद भी देखिया क्योंकि सैल्फ ड्राइव का कॉन्सैप्ट भी काफ़ी चल पाया, मैं देखिया जिहड़े NREs जी बिल्कुल बिल्कुल, सानूं भी किसी ने कहा सीगा मैं सैल्फ ड्राइव चक्की ਵਧੀਆ ਇੰਜੋਏ ਕੀਤੀ ਗੱਡੀ ਸਭ ਕੁਝ ਠੀਕ ਸੀਗਾ ਅਤੇ ਮੈਨੂੰ ਲੱਗਦਾ 22 ਦਿਨ ਵਾਸਤੇ ਮੈਂ ਗੱਡੀ ਰੱਖੀ ਅਤੇ ਤਕਰੀਬਨ 1 ਲੱਖ ਰੁਪਈਆ ਬਣਾਇਆ ਉਹਨਾਂ ਨੇ, ਅਤੇ ਮੇਰੇ ਲਈ ਵੀ ਵਧੀਆ ਸੀਗਾ ਵੀ ਮੈਨੂੰ ਕਿਤੇ ਹੈਜਲ ਨਹੀਂ ਹੋਣੀ ਪਈ ਅਤੇ ਗੱਡੀ ਆਪਣੇ ਡੋਰ 'ਤੇ ਆ ਗਈ ਡਿਸਪੋਜ਼ਲ, ਅਤੇ ਉਹਨਾਂ ਵਾਸਤੇ ਵੀ ਆਈ ਥਿੰਕ ਵਧੀਆ ਬਿਜਨਸ ਮਾਡਲ ਹੈਗਾ। ਸੋ ਪੈਸੇ ਤਾਂ ਲੋਕਾਂ ਕੋਲ ਹੈਗੇ ਨੇ ਮਤਲਬ ਕਮਾਉਂਦੇ ਨੇ ਜਿਹੜੇ ਇਸ ਵਿੱਚ ਕਮਾਉਂਦੇ ਜੀ ਹਾਂ ਭਾਅ ਜੀ। ਇਸ ਤੋਂ ਇਲਾਵਾ ਕੋਈ ਹੋਰ ਤੁਹਾਡੇ ਮਾਇੰਡ 'ਚ ਆਈਡੀਆ ਹੈਗਾ ਜਿਹੜਾ ਅਗਲੇ 10-15 ਸਾਲ ਦੇ ਵਿੱਚ ਤੁਹਾਨੂੰ ਲੱਗਦਾ ਵੀ ਇਹ ਬਿਜ਼ਨਸ ਮਿਸ ਨਹੀਂ ਕਰਨਾ ਚਾਹੀਦਾ ਜਾਂ ਬਿਜ਼ਨਸ ਆਈਡੀਆ ਮਿਸ ਨਹੀਂ ਕਰਨਾ ਚਾਹੀਦਾ ਖਾਸ ਕਰ ਇੰਡੀਆ ਦੇ ਵਿੱਚ ਔਰ ਪੰਜਾਬ ਵਾਲੀ ਸਾਈਡ, ਸੋ ਜੇ ਕੁਛ ਹੈਗਾ ਮਾਇੰਡ 'ਚ ਜ਼ਰੂਰ ਦੱਸੋ। ਦੇਖੋ ਜੇ ਤਾਂ ਮਤਲਬ ਕਿ NREs ਨੇ ਆ ਕੇ ਇੱਥੇ ਇਨਵੈਸਟ ਕਰਕੇ ਵਾਪਸ ਚਲੇ ਜਾਣਾ ਹੈ, ਮਤਲਬ ਉਹਨੂੰ ਲੱਗਦਾ ਹੈ ਕਿ ਮੈਂ ਇੱਥੇ ਇੰਡੀਆ ਆਇਆ ਹੈਗਾ ਮੈਂ ਪੇਮੈਂਟ ਲੈ ਕੇ ਆਇਆ ਅਤੇ ਆਪਣੀ ਪੇਮੈਂਟ ਇਨਵੈਸਟ ਕਰਾਂ ਅਤੇ ਮੈਂ ਆਪਣਾ ਵਾਪਸ ਮਤਲਬ ਬਾਹਰ ਚਲਾ ਜਾਵਾਂ ਚਲਾ ਜਾਵਾਂ ਅਤੇ ਉੱਧਰ 2-4 ਸਾਲ ਸਪੈਂਡ ਕਰਕੇ ਆਵਾਂ ਅਤੇ ਜਦੋਂ ਮੈਂ ਵਾਪਸ ਆਵਾਂ ਤਾਂ ਮੈਨੂੰ ਮੈਂ ਜਿਹੜੀ ਇੱਥੇ ਇਨਵੈਸਟ ਕੀਤੀ ਹੈ ਤਾਂ ਉਹ ਮਲਟੀਪਲਾਈ ਹੋਵੇ। ਉਹ ਤਾਂ ਆਪਾਂ ਗੱਲ ਕਰਾਂਗੇ, ਸੋਰੀ ਟੂ ਕੱਟ ਯੂ ਇਨ, ਆਪਾਂ ਇਨਵੈਸਟਮੈਂਟ ਆਪਸ਼ਨ ਜਿਹੜੀ ਆਪਾਂ ਪੈਸਿਵ ਇਨਵੈਸਟਿੰਗ ਦੀ ਗੱਲ ਕਰਾਂਗੇ, ਸੋ ਬਟ ਜੇ ਕਿਸੇ ਨੇ ਬਿਜ਼ਨਸ ਕਰਨਾ ਹੈ ਲੱਸੇ ਆਉਣਾ ਆ, ਕੋਈ ਹੁਣ ਰਿਵਰਸ ਮਾਈਗ੍ਰੇਸ਼ਨ ਦੀ ਗੱਲ ਬਹੁਤ ਉਹ ਚੱਲ ਪਈ, ਲੋਕ ਕਹਿੰਦੇ ਯਾਰ ਅਸੀਂ ਜਾਵਾਂਗੇ ਉੱਥੇ ਜਾ ਕੇ ਅਸੀਂ ਆਪਦਾ ਕੰਮ ਕਰਾਂਗੇ, ਅਸੀਂ ਆਹ ਕੰਮ ਕਰਾਂਗੇ ਉਹ ਕੰਮ ਕਰਾਂਗੇ, ਕਿਸੇ ਦੇ ਕੁਛ ਆਈਡੀਆ ਹੁੰਦੇ ਆ, ਅਤੇ ਤੁਹਾਡੇ ਅਕੋਰਡਿੰਗਲੀ ਕੋਈ ਹੋਰ ਇਸ ਤੋਂ ਇਲਾਵਾ ਜਿਵੇਂ ਆਪਾਂ ਫੂਡ ਚੇਨ ਦੀ ਗੱਲ ਕੀਤੀ ਆ
ਨਹੀਂ ਜੀ ਬਿਲਕੁਲ ਬਿਲਕੁਲ ਮਤਲਬ ਮੈਂ ਜਿੱਦਾਂ ਨੋਟ ਕਰਦਾ ਮਤਲਬ ਕੁਛ ਮੇਰੇ ਅਬਰੋਡ ਤੋਂ ਫਰੈਂਡਸ ਆਉਂਦੇ ਆ ਜਾਂ NRIs ਆਉਂਦੇ ਹੈਗੇ ਆ ਤਾਂ ਬੇਸਿਕਲੀ ਉਹ ਕੀ ਚਾਹੁੰਦੇ ਆ ਕਿ ਮੈਂ ਇੱਕ ਮਤਲਬ ਸ਼ੋਰੂਮ ਟਾਈਪ ਕੁਛ ਓਪਨ ਕਰਾਂ ਹਨਾ ਤੇ ਸ਼ੋਰੂਮ ਟਾਈਪ ਕੁਛ ਓਪਨ ਕਰਕੇ ਮੈਂ ਬੈਠ ਜਾਵਾਂ ਤੇ ਉਹਦੇ ਵਿੱਚ ਜਿੱਦਾਂ ਮੈਂ ਕੋਈ ਫਰੈਂਚਾਈਜ਼ ਲੈ ਲਈ ਹੈਗੀ ਆ ਚਾਹੇ ਉਹ ਬ੍ਰਾਂਡਿੰਗ ਕੱਪੜਿਆਂ ਦੀ ਆ ਚਾਹੇ ਉਹ ਫੂਡ ਦੀ ਹੈਗੀ ਆ ਚਾਹੇ ਉਹ ਗਰੋਸਰੀ ਦੀ ਹੈਗੀ ਆ ਮਤਲਬ ਉਹ ਚੀਜ਼ ਦੇ ਵਿੱਚ ਇਨਵੈਸਟ ਲੋਕੀ ਕਰ ਰਹੇ ਨੇ ਆ ਕੇ ਤੇ ਟ੍ਰੇਡਿੰਗ ਦੇ ਵਿੱਚ ਇਹ ਹੈਗਾ ਕਿ ਪ੍ਰੋਫਿਟ ਮਾਰਜਿਨ ਤਾਂ ਥੋੜਾ ਮਤਲਬ ਇੱਕ ਸੈਟਅਪ ਜਿਹਾ ਹੁੰਦਾ ਕਿ ਤੁਹਾਨੂੰ ਪਤਾ ਹੈ ਕਿ ਤੁਸੀਂ 10% ਕਮਾਉਣਾ ਹੈ 15% ਕਮਾਉਣਾ ਹੈ ਨਾ ਤਾਂ ਉਹਦੇ ਵਿੱਚ ਸਟੇਬਲ ਜਿਹਾ ਮਾਰਜਿਨ ਹੁੰਦਾ ਹੈ ਬਟ ਜੇ ਉਹੀ ਪੇਮੈਂਟ ਤੁਸੀਂ ਕਿਤੇ ਆ ਕੇ ਮੈਨੂਫੈਕਚਰਿੰਗ ਯੂਨਿਟ ਦੇ ਵਿੱਚ ਲਗਾਉਂਦੇ ਹੋ ਐਨੀ ਟਾਈਪ ਆਫ ਮੈਨੂਫੈਕਚਰਿੰਗ ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਪ੍ਰੋਡਕਟ ਇੱਦਾਂ ਦਾ ਲੈਂਦੇ ਹੋ ਮੈਨੂਫੈਕਚਰਿੰਗ ਕਰ ਰਹੇ ਹੈਗੇ ਹੋ ਮਤਲਬ ਕੋਈ ਤੁਸੀਂ ਮਸ਼ੀਨਰੀ ਲਾ ਲਈ ਕੋਈ CNC ਮਸ਼ੀਨ ਲਾ ਲਈ ਉਹਦੇ ਵਿੱਚ ਕੁਝ ਤੁਸੀਂ ਬਣਾ ਰਹੇ ਹੈਗੇ ਹੋ ਮਤਲਬ ਮੋਟਰਸਾਈਕਲ ਪਾਰਟ ਬਣਾ ਰਹੇ ਹੋ ਜਾਂ ਵਹੀਕਲ ਪਾਰਟ ਬਣਾ ਰਹੇ ਹੋ ਜਾਂ ਜਿੱਦਾਂ ਅੱਜ ਕੱਲ੍ਹ ਮਤਲਬ ਇੰਡੀਆ ਦੇ ਵਿੱਚ EV ਚੱਲਿਆ ਹੈਗਾ ਇਲੈਕਟ੍ਰੋਨਿਕ ਵਹੀਕਲਸ ਦਾ ਜਿਹੜਾ ਟ੍ਰੈਂਡ ਚੱਲ ਪਿਆ ਹੈਗਾ ਨਾ ਜੇ ਤੁਸੀਂ ਉੱਧਰ ਮਤਲਬ ਇੰਡੀਆ ਦੇ ਵਿੱਚ ਆ ਕੇ ਬੈਟਰੀਜ਼ ਦਾ ਕੰਮ ਕਰਦੇ ਹੋ ਇਲੈਕਟ੍ਰਿਕ ਬੈਟਰੀਜ਼ ਤੁਸੀਂ ਮੈਨੂਫੈਕਚਰਿੰਗ ਕਰਕੇ ਸੇਲ ਕਰਦੇ ਹੋ ਜਾਂ ਵਹੀਕਲ ਇਲੈਕਟ੍ਰਿਕ ਵਹੀਕਲ ਦੇ ਪ੍ਰੋਡਕਟਸ ਨੇ ਜਿਹੜੇ ਉਹਦੀ ਮੈਨੂਫੈਕਚਰਿੰਗ ਯੂਨਿਟ ਦਾ ਅੱਜ ਕੱਲ੍ਹ ਹੈਗਾ ਕਿ ਅੱਗੇ ਆਉਣ ਵਾਲੇ 10-15-20 ਸਾਲਾਂ ਦੇ ਵਿੱਚ CNG ਜਾਂ ਇਲੈਕਟ੍ਰਿਕ ਵਹੀਕਲ ਦੇ ਨਾਲ ਰਿਲੇਟਡ ਜਿਹੜੀ ਬਿਜ਼ਨਸ ਨੇ ਜਿਹੜੀ ਮਾਰਕੀਟ ਆ ਉਹ ਗਰੋ ਅਪ ਕਾਫੀ ਜ਼ਿਆਦਾ ਕਰਨੀ ਹੈ ਤੇ ਤੁਹਾਨੂੰ ਲੱਗਦਾ ਵੀ ਸਾਰੇ ਹੀ ਨਵੇਂ ਯੂਨਿਟ ਲੱਗਣੇ ਹੈ ਨਵੀਂ ਕੋਈ ਡਿਵੈਲਪਮੈਂਟ ਕੋਈ ਨਵੀਂ ਹੀ ਕ੍ਰੀਏਟੀਵਿਟੀ ਕਰਨੀ ਚਾਹੀਦੀ ਹੈ ਮੈਨੂਫੈਕਚਰਿੰਗ ਵਾਲੀ ਸਾਈਡ ਜਾਣਾ ਚਾਹੀਦਾ ਹਾਂਜੀ ਸਰਵਿਸ ਵਾਲੀ ਸਾਈਡ ਕਿਉਂਕਿ ਸਾਰਿਆਂ ਨੂੰ ਤਾਂ ਇਹੀ ਲੱਗਦਾ ਜਿਵੇਂ ਸਾਡੇ ਵਰਗੇ ਕਹਿੰਦੇ ਵੀ ਸਟੋਰ ਸਟੂਰ ਖੋਲ ਲਓ ਕੋਈ ਵਧੀਆ ਜਿਹਾ ਕੋਈ ਮਾਲ ਟਾਈਪ ਜਾਂ ਹਨਾ ਤੇ ਜਾਂ ਕੋਈ ਫਰੈਂਚਾਈਜ਼ੀ ਲੈ ਲਓ ਨਹੀਂ ਉਹ ਠੀਕ ਹੈ ਬਿਲਕੁਲ ਉਹ ਠੀਕ ਹੈ ਬਟ ਉਹ ਹੈਗਾ ਕਿ ਮਤਲਬ ਇੱਕ ਫਿਕਸ ਇਨਕਮ ਹੋ ਜਾਂਦੀ ਹੈ ਕਿ 10% ਕਮਾ ਰਿਹਾ ਯਾਰ ਮੈਂ 20% ਕਮਾ ਰਿਹਾ 15% ਕਰਵਾ ਰਿਹਾ ਬਟ ਜੇ ਆਪਾਂ ਕਹਿੰਦੇ ਕਿ ਮੈਂ ਕਾਫੀ ਜ਼ਿਆਦਾ ਵਧੀਆ ਲੈਵਲ ਤੇ ਇਨਵੈਸਟ ਕਰਕੇ ਉਸ ਤੋਂ ਬਾਅਦ ਹਾਇਰ ਮਤਲਬ ਕਿ ਗਰੋਥ ਕਰਨੀ ਹੈਗੀ ਤਾਂ ਮੈਨੂਫੈਕਚਰਿੰਗ ਆਈ ਥਿੰਕ ਇਜ਼ ਦਾ ਬੈਸਟ ਆਪਸ਼ਨ ਆਪਸ਼ਨ ਹੋ ਜਾਂਦਾ ਬਟ ਭਾਅ ਜੀ ਇਹਦੇ 'ਚ ਐਂਟਰੀ ਬੈਰੀਅਰ ਨਹੀਂ ਹੁੰਦੇ ਜਿਵੇਂ ਇੱਕ ਤਾਂ ਥੋੜ੍ਹੀ ਜਿਹੀ ਸਕਿੱਲ ਬੰਦੇ ਨੂੰ ਥੋੜ੍ਹਾ ਜਿਹਾ ਪਤਾ ਹੋਣਾ ਚਾਹੀਦਾ ਵੀ ਕਿੱਦਾਂ ਵਰਕਆਊਟ ਕਰਦੀ ਹੈ ਚੀਜ਼ ਐਂਡ ਨੈਟਵਰਕ ਵੀ ਤੁਹਾਨੂੰ ਹੋਣਾ ਚਾਹੀਦਾ ਵੀ ਕਿੱਥੋਂ ਤੁਸੀਂ ਚੱਕਣਾ ਹੈ ਸਮਾਨ ਕਿੱਦਾਂ ਉਹਨੂੰ ਮੈਨੂਫੈਕਚਰ ਕਰਨਾ ਅਤੇ ਕਿੱਥੇ ਤੁਹਾਡੇ ਸੇਲਿੰਗ ਪੁਆਇੰਟ ਹੈਗੇ ਆ ਸੋ ਥੋੜ੍ਹਾ ਜਿਹਾ ਮਤਲਬ ਕਾਫੀ ਮਿਹਨਤ ਵਾਲਾ ਕੰਮ ਹੈ ਇਸ ਨਹੀਂ ਨਹੀਂ ਉਹ ਥੋੜ੍ਹਾ ਜਿੱਦਾਂ ਹੁਣ ਆਪਾਂ ਗੱਲ ਕਰਦੇ ਵੀ ਚੇਂਜ ਹੋ ਗਿਆ ਹੈ ਨਾ ਸਿਨੈਰੀਓ ਚੇਂਜ ਹੋ ਗਿਆ ਅੱਜ ਕੱਲ੍ਹ ਇੰਡੀਆ ਦੇ ਵਿੱਚ ਵੀ ਜੇ ਤੁਸੀਂ ਮਤਲਬ ਕਿ ਆਪਣਾ ਲੈਪਟਾਪ ਚੱਕੋ ਜਾਂ ਆਪਣਾ ਟੈਬ ਚੱਕੋ ਥੋੜ੍ਹਾ ਸਰਚ ਕਰੋਗੇ ਤਾਂ ਤੁਹਾਨੂੰ ਸਾਰਾ ਕੁਝ ਈਜ਼ੀਲੀ ਮਿਲ ਜਾਏਗਾ ਜਿੱਦਾਂ ਮਤਲਬ ਕੋਈ ਜਸਟ ਡਾਇਲ ਹੋ ਗਿਆ ਜਾਂ ਕੁਛ ਕਿੰਨੀਆਂ ਵੈਬਸਾਈਟਸ ਹੋ ਗਈਆਂ ਜਿਹਦੇ ਉੱਪਰ ਤੁਹਾਨੂੰ ਮੈਨੂੰ ਲੱਗਦਾ ਕਿ 1-2 ਦਿਨ ਦੀ ਸਟੱਡੀ ਕਰਨੀ ਪੈਣੀ ਆ ਤਾਂ ਮਤਲਬ ਲੋਕੀ ਤੁਹਾਡੇ ਕੋਲ ਆਪ ਪਹੁੰਚ ਜਾਣਗੇ ਮਤਲਬ ਪਰਚੇਜ਼ ਕਰਨੀ ਹੈਗੀ ਆ ਜਾਂ ਸੇਲ ਕਰਨੀ ਹੈਗੀ ਆ ਉਹ ਥੋੜ੍ਹਾ ਮਤਲਬ ਜੇ ਤੁਸੀਂ ਇਹਨਾਂ ਦਾ ਸਹਾਰਾ ਲੈਂਦੇ ਹੈਗੇ ਹੋ ਮਤਲਬ ਕਿ ਗੂਗਲ ਦਾ ਸਹਾਰਾ ਲੈਂਦੇ ਹੈਗੇ ਹੋ ਜਾਂ ਬਾਕੀ ਮਾਰਕੀਟ ਦਾ ਸਹਾਰਾ ਲੈਂਦੇ ਹੋ ਤਾਂ ਕਾਫੀ ਈਜ਼ੀਲੀ ਤੁਹਾਨੂੰ ਉਹ ਚੀਜ਼ਾਂ ਮਤਲਬ ਮਿਲ ਜਾਣਗੀਆਂ ਪਹਿਲਾਂ ਹੁੰਦਾ ਸੀਗਾ ਕਿ ਚਲੋ ਯਾਰ ਮਾਰਕੀਟ ਕਰਨ ਜਾਣਾ ਹੈ ਪਹਿਲਾਂ ਗੱਡੀ ਕੱਢੋ ਜਾਂ ਬਾਈ ਟ੍ਰੇਨ ਜਾਓ ਜਾਂ ਬੱਸ ਜਾਓ ਉਸ ਤੋਂ ਬਾਅਦ ਮਾਰਕੀਟ ਕਰਕੇ ਆਓ ਲੋਕਾਂ ਕੋਲ ਜਾਓ ਬਟ ਹੁਣ ਉਹ ਚੀਜ਼ ਨਹੀਂ ਹੈਗੀ ਤੁਸੀਂ ਮਤਲਬ ਆਪਣਾ ਜਿਹੜਾ ਹੈਗਾ ਆਨਲਾਈਨ ਸੇਲ ਕਰ ਸਕਦੇ ਹੋ ਵੀਡੀਓ ਕਾਲਸ ਦੇ ਉੱਪਰ ਪ੍ਰੋਡਕਟ ਦਿਖਾ ਸਕਦੇ ਹੋ ਉਹ ਜਿਹੜਾ ਸਿਸਟਮ ਹੈਗਾ ਉਹਦੇ ਨਾਲ ਕਾਫੀ ਹੈਲਪ ਮਿਲਦੀ ਉਹ ਤਾਂ ਮੈਨੂੰ ਲੱਗਦਾ ਜਿਵੇਂ ਆਪਣੇ ਕੰਟਰੈਕਚੁਅਲ ਫਾਰਮਿੰਗ ਹੁੰਦੀ ਆ ਹੁਣ ਤਾਂ ਇਦਾਂ ਕੰਟਰੈਕਚੁਅਲ ਮੈਨੂਫੈਕਚਰਿੰਗ ਵੀ ਹੁੰਦੀ ਆ ਕਿਸੇ ਲਈ ਤੁਸੀਂ ਪਹਿਲਾਂ ਹੀ ਕੰਟਰੈਕਟ ਹਾਂ ਕੰਟਰੈਕਟਰ ਬਿਲਕੁਲ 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 ਜ਼ਿਆਦਾਤਰ ਇਹ ਹੁੰਦਾ ਕਿ ਜਦੋਂ ਕੋਈ ਮੈਨੂਫੈਕਚਰਿੰਗ ਯੂਨਿਟ ਲਾਉਂਦਾ ਤਾਂ ਉਹ ਪਹਿਲਾਂ ਇਹ ਕਰਦਾ ਕਿ ਉਹ ਕੰਟਰੈਕਟ ਤੇ ਵਰਕ ਲੈ ਲੈਂਦਾ ਆਪਣਾ ਮਾਲ ਪਰਚੇਜ਼ ਨਹੀਂ ਕਰਦਾ ਰੋ ਮਟੀਰੀਅਲ ਜਿਹੜੇ ਬੰਦੇ ਕੋਲ ਤਾਂ ਆਲਰੇਡੀ ਸੋਰਸਸ ਹੈਗੇ ਨੇ ਤਾਂ ਉਹ ਆਪਣਾ ਮਾਲ ਪਰਚੇਜ਼ ਕਰਦਾ ਅਦਰਵਾਈਜ਼ ਜਿੱਦਾਂ ਕੰਬਾਈਨ ਇੰਡਸਟਰੀ ਹੈ ਕੋਈ ਟਰੈਕਟਰ ਇੰਡਸਟਰੀ ਹੈ ਉਹਦੇ ਤੋਂ ਕੋਈ ਪਾਰਟ ਫੜ ਲਿਆ ਉਹਨੂੰ ਬਣਾ ਕੇ ਦੇ ਰਿਹਾ ਹੌਲੀ ਹੌਲੀ 2-3 ਸਾਲਾਂ ਦੇ ਵਿੱਚ ਗਰੋ ਅਪ ਕਰਕੇ ਉਹ ਆਪਣਾ ਹੀ ਪਾਰਟ ਬਣਾਉਣਾ ਸ਼ੁਰੂ ਕਰ ਦਿੰਦਾ ਹੈ ਫਿਰ ਸੈਕੰਡ ਪਾਰਟ ਤੇ ਚਲੇ ਜਾਂਦੇ ਨੇ ਫਿਰ ਆਪਣਾ ਫ੍ਰੀ ਓਪਨ ਮਾਰਕੀਟ ਵਿੱਚ ਵੇਚਣਾ ਸ਼ੁਰੂ ਕਰਦੇ ਆ ਹਾਂ ਉਹ ਓਪਨ ਮਾਰਕੀਟ ਦੇ ਵਿੱਚ ਵੇਚਣਾ ਸ਼ੁਰੂ ਹੋ ਜਾਂਦਾ ਹੈ ਬਿਲਕੁਲ ਜੀ ਇਹ ਵੀ ਇੱਕ ਵੱਡੀ ਐਕਚੁਅਲੀ ਸਟੈਪ ਹੈਗਾ ਆਈ ਥਿੰਕ ਮੈਨੂੰ ਮੇਰੇ ਹਿਸਾਬ ਨਾਲ ਇਹ ਜਿਵੇਂ ਤੁਸੀਂ ਕਹਿ ਰਹੇ ਹੋ ਇਹਦੇ ਵਿੱਚ ਪ੍ਰੋਫਿਟ ਮਾਰਜਨ ਔਰ ਸਕੇਲੇਬਿਲਟੀ ਇਹਦੇ ਵਿੱਚ ਪ੍ਰੋਫਿਟ ਮਾਰਜਨ ਹਾਂ ਜੀ ਜੀ ਬਿਲਕੁਲ ਬਿਲਕੁਲ ਡੈਫੀਨੇਟਲੀ ਇਹ ਕਾਫੀ ਚੰਗਾ ਕਨਸੈਪਟ ਹੈ ਜੀ ਤੇ ਇਹਦੇ ਵਿੱਚ ਮਤਲਬ ਮੈਂ ਇਹਦੇ ਵਿੱਚ ਲਾਸਸ ਨਹੀਂ ਹੁੰਦੇ ਪ੍ਰੋਫਿਟ ਤਾਂ ਤੁਹਾਡੀ ਮੁੱਦੇ ਤੇ ਮਿਹਨਤ ਤੇ ਡਿਪੈਂਡ ਕਰਦਾ ਬਟ ਲਾਸਸ ਇਹਨਾਂ ਚੀਜ਼ਾਂ ਦੇ ਵਿੱਚ ਹੋਣੇ ਹੀ ਨਹੀਂ ਹੈਗੇ ਬਿਲਕੁਲ ਮੇਨ ਪੁਆਇੰਟ ਇਹ ਵੀ ਹੁੰਦਾ ਨਾ ਤੁਸੀਂ ਲਾਸਸ ਦੇ ਵਿੱਚ ਪੱਲਵੀ ਜਾਣਾ ਹੈ ਤਾਂ ਇਹ ਚੀਜ਼ ਦੇ ਵਿੱਚ ਮੈਨੂਫੈਕਚਰਿੰਗ ਯੂਨਿਟ ਦੇ ਵਿੱਚ ਤੁਸੀਂ ਦੇਖੋਗੇ ਤਾਂ ਇਹਦੇ ਵਿੱਚ ਲਾਸ ਦੀ ਜਿਹੜੀ ਰੇਸ਼ੋ ਹੈਗੀ ਆ ਉਹ ਬਹੁਤ ਜ਼ਿਆਦਾ ਘੱਟ ਹੈ ਕਿਉਂਕਿ ਉਹਦੇ ਵਿੱਚ ਲਾਸਸ ਨਹੀਂ ਆਉਂਦੇ ਬਟ ਤੁਸੀਂ ਜਿਵੇਂ ਚਲੋ ਤੁਸੀਂ ਤਾਂ ਦੇਖਦੇ ਹੋ ਲੋਕਾਂ ਦੀਆਂ ਬੁੱਕਸ ਅਤੇ ਤੁਹਾਨੂੰ ਪਤਾ ਹੈ ਵੀ ਕਿੱਥੇ ਲਾਸਸ ਕਿਹੜੇ ਬਿਜ਼ਨਸ ਜ਼ਿਆਦਾ ਕਰਦੇ ਨੇ ਮੈਨੂਫੈਕਚਰਿੰਗ ਦੇ ਵਿੱਚ ਪਹਿਲਾਂ ਜਿਹੜਾ ਚਲੋ ਟੱਕਰ ਸੀ ਚਾਈਨਾ ਦੀ ਚਾਈਨਾ ਜਿਹੜੀ ਸਸਤਾ ਮੈਨੂਫੈਕਚਰਿੰਗ ਕਰ ਦਿੰਦਾ ਸੀ ਕਿ ਹੁਣ ਇੰਡੀਆ ਦੇ ਵਿੱਚ ਮਤਲਬ ਠੀਕ ਹੋ ਗਈ ਹੈ ਮੈਨੂਫੈਕਚਰਿੰਗ ਕਿਉਂਕਿ ਕਈ ਲੋਕ ਹਾਲੇ ਵੀ ਉੱਥੋਂ ਹੀ ਲੈ ਕੇ ਆਉਂਦੇ ਪ੍ਰੋਡਕਟ ਚਾਈਨਾ ਤੋਂ ਕੀ ਕੀ ਪਿਕਚਰ ਹੈ ਇਸ ਟਾਈਮ
ਮੈਂ ਚਾਈਨਾ ਦੇ ਨਾਲ ਚੇਂਜਸ ਤਾਂ ਆਈਆਂ ਨੇ ਆਫਟਰ ਕੋਵਿਡ, ਕਾਫੀ ਚੇਂਜਸ ਆਈਆਂ ਨੇ। ਬਟ ਜਿੱਦਾਂ ਫੈਸਟੀਵਲ ਟਾਈਮ ਹੁੰਦਾ, ਦੀਵਾਲੀ ਹੈਗੀ ਆ, ਕੁਝ ਹੋਰ ਮਤਲਬ ਕਿ ਜਿਹੜੇ ਆਪਣੇ ਫੈਸਟੀਵਲਸ ਹੈਗੇ ਨੇ, ਉਦੋਂ ਪਤਾ ਨਹੀਂ ਉਹ ਮਾਰਕੀਟ ਦੇ ਵਿੱਚ ਕਿੱਥੋਂ ਉਤਰੇ ਹੁੰਦੇ ਆ ਚਾਈਨਾ ਮਤਲਬ ਪ੍ਰੋਡਕਟ, ਤਾਂ ਉਹ ਮਤਲਬ ਸੀਜ਼ਨੇਬਲ ਹੋ ਗਈਆਂ ਸੀ, ਤਾਂ ਰੂਟੀਨ ਦੇ ਵਿੱਚ ਜਿਹੜੇ ਪ੍ਰੋਡਕਟ ਵਿਕਦੇ ਸੀਗੇ ਉਹ ਲੋਕ ਇੰਡੀਅਨ ਜਿਹੜੀ ਮੈਨੂਫੈਕਚਰਿੰਗ ਆ ਉਹਨੂੰ ਪਸੰਦ ਕਰਦੇ ਆ। ਬਟ ਹਜੇ ਵੀ ਮਾਈਂਡ ਸੈਟ ਅਪ ਜਿਹੜਾ ਫੈਸਟੀਵਲ ਸੀਜ਼ਨ ਦੇ ਵਿੱਚ ਹੈਗਾ, ਉਦੋਂ ਥੋੜਾ ਲੱਗਦਾ ਕਿ ਉਦੋਂ ਮਾਰਕੀਟ ਦੇ ਵਿੱਚ ਚਾਈਨਾ ਪ੍ਰੋਡਕਟ ਉਤਰੇ ਆਉਂਦੇ ਆ, ਤੇ ਇੰਡੀਅਨ ਪ੍ਰੋਡਕਟ ਨੂੰ ਸੇਲ ਹੋਣ ਲੱਗਿਆਂ ਥੋੜਾ ਵੇਟ ਕਰਨੀ ਪੈਂਦੀ ਹੈ। ਉਹ ਜੀ ਥੋੜਾ ਕਨਸੈਪਟ ਹਜੇ ਹੈਗਾ ਹੈ। ਚਲੋ, ਤੁਸੀਂ ਬਹੁਤ ਸਾਰੇ ਆਈਡੀਆਜ਼ ਆਪਾਂ ਡਿਸਕਸ ਕਰ ਲਏ ਆ ਵੀ ਜਿਹੜੇ ਮਤਲਬ ਆ ਕੇ ਬੰਦਾ ਕਰ ਸਕਦਾ, ਮੈਨੂਫੈਕਚਰਿੰਗ ਵਾਲੀ ਸਾਈਡ ਜਾ ਸਕਦਾ, ਸਰਵਿਸ ਇੰਡਸਟਰੀ ਵਾਲੀ ਸਾਈਡ ਜਾ ਸਕਦਾ, ਫਰੈਂਚਾਈਜ਼ੀ ਲੈ ਸਕਦਾ ਜਾਂ ਚੀਜ਼ ਕੰਮ ਕਰਨਾ। ਤਾਂ ਬਿਜ਼ਨਸ ਦੇ ਜੇ ਆਪਾਂ ਚੈਲੇਂਜਸ ਦੀ ਗੱਲ ਕਰੀਏ ਇੰਡੀਆ ਦੇ ਵਿੱਚ, ਹਾਲੇ ਤੁਹਾਨੂੰ ਕੀ ਲੱਗਦਾ ਕਿਹੜੇ ਕਿਹੜੇ ਚੈਲੇਂਜਸ ਹੈਗੇ ਨੇ ਜੋ ਬੰਦੇ ਨੂੰ ਥੋੜ੍ਹਾ ਥੋਟ ਆਊਟ ਕਰਨੇ ਚਾਹੀਦੇ ਆ ਜਦੋਂ ਬੰਦਾ ਇੱਥੇ ਪੈਸਾ ਲਾਉਂਦਾ ਆ, ਅਤੇ ਰੈਗੂਲੇਸ਼ਨ ਦੇ ਰਿਗਾਰਡਿੰਗ ਹੋ ਗਿਆ ਜਾਂ ਸੋਸ਼ਲ ਹੋ ਗਿਆ ਸਟਰਕਚਰ ਜਾਂ ਪੋਲੀਟੀਕਲ ਕੁਛ? ਸੋ ਲੱਗਦਾ ਹੁਣ ਹੁਣ ਤਾਂ ਨਹੀਂ ਇੱਦਾਂ ਲੋਕ ਆ ਜਾਂਦੇ ਵੀ ਤੁਹਾਡਾ ਬਿਜ਼ਨਸ ਚੱਲ ਰਿਹਾ ਦਾ ਹਿੱਸਾ ਪਾਓ ਜਾਂ ਸਮਥਿੰਗ, ਜੋ ਪਹਿਲਾਂ ਗੱਲਾਂ ਚੱਲਦੀਆਂ ਸੀ? ਕੀ ਸਿਨੈਰੀਓ ਹੈ ਜੀ? ਦੇਖੋ, ਜੇ ਤਾਂ ਆਪਾਂ ਪੋਲੀਟੀਕਲ ਚੇਂਜਸ ਦੀ ਗੱਲ ਕਰਦੇ ਹਾਂ ਤਾਂ ਚੇਂਜ ਹੋਇਆ, ਬਟ ਕੋਈ ਇਹ ਨਹੀਂ ਮੈਂ ਕਹਿ ਸਕਦਾ ਕਿ ਬਹੁਤ ਜ਼ਿਆਦਾ ਚੇਂਜ ਹੋਇਆ। ਪਹਿਲਾਂ ਨਾਲੋਂ ਸਿਨੇਰੀਓ ਚੇਂਜ ਹੋਇਆ, ਕੁਛ ਚੀਜ਼ਾਂ ਚੇਂਜ ਹੋ ਰਹੀਆਂ ਨੇ। ਜਿਹੜੀ ਹਿੱਸੇ ਪਾਉਣ ਵਾਲੀ ਗੱਲ ਹੈਗੀ ਆ, ਉਹ ਤਾਂ ਮੈਨੂੰ ਲੱਗਦਾ ਕਿ 3-4 ਸਾਲ ਤੋਂ ਨਹੀਂ ਹੋਈ ਜਾਂ ਨਹੀਂ ਸੁਣੀ ਹੈਗੀ ਕਿਸੇ ਨੇ, ਕਿਉਂਕਿ ਉਹ ਮਤਲਬ ਕਿ ਪੰਜਾਬ ਸਰਕਾਰ ਥੋੜ੍ਹਾ ਜਿਹਾ ਡਿਵੈਲਪ ਤਾਂ ਕਰ ਰਹੀ ਹੈ ਇੰਡਸਟਰੀ ਨੂੰ, ਕਾਫੀ ਹੈਲਪਫੁਲ ਚੀਜ਼ਾਂ ਉਹਨਾਂ ਨੇ ਕ੍ਰੀਏਟ ਕੀਤੀਆਂ ਨੇ, ਕੁਛ ਸਬਸਿਡੀ ਪਾਲਿਸੀਜ਼ ਕੀਤੀਆਂ ਨੇ, ਕੁਛ ਰੇਟਸ ਜਿਹੜੇ ਹੈਗੇ ਨੇ ਅਰਬਨ ਦੇ ਵਿੱਚ ਜਾਂ ਰੂਰਲ ਦੇ ਵਿੱਚ ਘਟਾਏ ਆ, ਕਿਉਂਕਿ ਉਹ ਵੀ ਚਾਹੁੰਦੇ ਆ ਕਿ ਲੋਕ ਆਪਣੇ ਮਤਲਬ ਕਿ ਇੰਡੀਆ ਸੈਲਫ ਬਿਜ਼ਨਸ ਦੀ ਗਰੋਥ ਕਰ ਲੈਣ। ਬਟ ਇੱਕ ਦੋ ਦਿੱਕਤਾਂ ਹੈਗੀਆਂ ਨੇ ਜਿਹੜੀਆਂ ਰੂਲਸ ਐਂਡ ਰੈਗੂਲੇਸ਼ਨ ਨੂੰ ਲੈ ਕੇ ਇੰਡੀਆ ਦੇ ਵਿੱਚ ਹਜੇ ਵੀ ਚੱਲਦੀਆਂ ਨੇ, ਜਿੱਦਾਂ ਲੈਂਡ ਦੀ ਐਨਓਸੀਜ਼ ਨੂੰ ਲੈ ਕੇ ਥੋੜ੍ਹੇ ਜਿਹੇ ਪਹਿਲਾਂ ਮਿੰਨਤਾਂ ਤਰਲੇ ਜਾਂ ਧੱਕੇ ਪੰਜਾਬੀ 'ਚ ਆਪਾਂ ਕਹੀਏ ਖਾਣੇ ਪੈਂਦੇ ਆ। ਬਟ ਉਹ ਹੈਗਾ ਕਿ ਜੇ ਅਸੀਂ ਪੰਜਾਬੀ ਮਤਲਬ ਕਿ ਮਾਇੰਡ ਸੈਟਅਪ ਨਾਲ ਹੀ ਬਾਹਰ ਗਏ ਹੋਏ ਉਸ ਤਰੀਕੇ ਨਾਲ ਆਏ ਹਾਂ, ਤਾਂ ਉਹਨਾਂ ਚੀਜ਼ਾਂ ਦੇ ਥੋੜ੍ਹੇ ਅਸੀਂ ਆਦੀ ਵੀ ਹੈਗੇ ਹਾਂ। ਬਟ ਇਹ ਹੈਗਾ ਕਿ ਜੇ ਨਵਾਂ ਬੰਦਾ ਜਦੋਂ ਇਹਨਾਂ ਚੀਜ਼ਾਂ ਦੇ ਵਿੱਚ ਆਉਂਦਾ ਹੈ ਤਾਂ ਉਹ ਕਿਤੇ ਨਾ ਕਿਤੇ ਕਈ ਵਾਰੀ ਕਿਸੇ ਗਲਤ ਏਜੰਟਸ ਦਾ ਜਾਂ ਕਿਸੇ ਗਲਤ ਬੰਦੇ ਦਾ ਸ਼ਿਕਾਰ ਹੋ ਜਾਂਦਾ ਹੈ, ਤਾਂ ਉੱਥੇ ਉਹਦੇ ਤੋਂ ਬਚਣ ਦੀ ਥੋੜ੍ਹੀ ਲੋੜ ਹੁੰਦੀ ਹੈ। ਆ ਕੇ ਪਹਿਲਾਂ ਸੈਲਫ ਸਟੱਡੀ ਕਰੋ ਆਪਣੀਆਂ ਚੀਜ਼ਾਂ ਨੂੰ, ਪਹਿਲਾਂ ਖੁਦ, ਅੱਜ ਕੱਲ੍ਹ ਔਨਲਾਈਨ ਅਵੇਲੇਬਲ ਨੇ ਤੁਹਾਡੀਆਂ, ਚਾਹੇ ਫਰਦਾਂ ਨੇ ਚਾਹੇ ਤੁਸੀਂ ਲੈਂਡ ਲੈ ਰਹੇ ਹੈਗੇ ਹੋ, ਉਹਦੇ ਮੈਪਸ ਹੈਗੇ ਨੇ ਤਾਂ ਤੁਹਾਨੂੰ ਈਜ਼ੀਲੀ ਅਵੇਲੇਬਲ ਹੋ ਜਾਣਗੇ। ਮਤਲਬ ਮੇਨ ਇਹੀ ਹੁੰਦਾ ਕਿ ਤੁਸੀਂ ਖੁਦ ਆ ਕੇ ਉਸ ਚੀਜ਼ ਨੂੰ ਸਟੱਡੀ ਕਰੋ ਪਹਿਲਾਂ, ਉਹਦੇ ਪ੍ਰੋਪਰ ਵਰਕ ਕਰੋ। ਜਦੋਂ ਤੁਸੀਂ ਲੈਂਡ ਪਰਚੇਜ਼ ਕਰਦੇ ਹੈਗੇ ਹੋ ਤਾਂ ਉਹਦੀ ਜਿਹੜੀ ਪ੍ਰੋਪਰ ਕੁਆਲਿਟੀ ਹੈਗੀ ਆ ਜਾਂ ਉਹਦੀ ਲੈਂਡ ਦੀ ਜਿਹੜੀ ਡਾਕੂਮੈਂਟੇਸ਼ਨ ਹੈਗੀ ਆ, ਉਹ ਰੀਅਲੀ ਤੁਹਾਨੂੰ ਬਹੁਤ ਬਰੀਫਲੀ ਚੈੱਕ ਕਰਨੀ ਚਾਹੀਦੀ ਹੈ। ਇਹ ਮੇਨ ਸਟੈਪ ਹੈਗਾ ਗਾ ਜਿਹਦੇ ਕਰਕੇ ਜ਼ਿਆਦਾਤਰ ਜਿਹੜੇ ਬਿਜ਼ਨਸ ਨੇ ਡਿਵੈਲਪ ਨਹੀਂ ਹੋ ਪਾਉਂਦੇ, ਕਿਉਂਕਿ ਲੋਕ ਲੈਂਡ ਪਰਚੇਜ਼ ਕਰ ਲੈਂਦੇ ਹੈਗੇ, ਉਹਨਾਂ ਦੇ ਮਾਇੰਡ 'ਚ ਹੁੰਦਾ ਕਿ ਮੈਂ ਇਸ ਟਾਈਮ ਸਟਾਰਟਅਪ ਲੈਣਾ, ਇਸ ਟਾਈਮ ਸਟਾਰਟਅਪ ਲੈਣਾ ਆ, ਵੀ ਮੈਂ 2 ਮਹੀਨਿਆਂ ਤੋਂ ਬਾਅਦ ਮੈਂ ਇਹਦੀ ਇਨੋਗਰੇਸ਼ਨ ਕਰ ਦਾਂਗਾ। ਬਟ ਉਹ ਜਦੋਂ ਆਪਾਂ ਅੱਗੇ ਵੱਧਦਾ ਕਿਸੇ ਐਨਓਸੀਜ਼ ਦੇ ਲਈ ਤਾਂ ਚੀਜ਼ਾਂ ਉੱਥੇ ਰੁਕ ਜਾਂਦੀਆਂ ਨੇ, ਤਾਂ ਕਿਉਂਕਿ ਉਹਦੇ ਵਿੱਚ ਕੋਈ ਨਾ ਕੋਈ ਮਿਸਟੇਕ ਕਲੈਰੀਕਲੀ ਜਾਂ ਕੁਛ ਵੀ ਨਿਕਲੇ ਹੁੰਦੀ ਹੈ। ਸੋ ਉਹ ਚੀਜ਼ ਮੈਂ ਕਹਿਣਾ ਚਾਹੂੰਗਾ ਕਿ ਪਹਿਲਾਂ ਉਹਦੇ 'ਤੇ ਪ੍ਰੋਪਰ ਸਟੱਡੀ ਜ਼ਰੂਰ ਕੀਤੀ ਜਾਵੇ। ਸੋ ਜਿਵੇਂ ਤੁਸੀਂ ਐਨਓਸੀ ਦੀ ਗੱਲ ਕੀਤੀ, ਜਿਹੜੀ ਗਵਰਨਮੈਂਟ ਰੈਗੂਲੇਸ਼ਨਸ ਆ, ਜਿਹੜਾ ਇਹਨਾਂ ਦਾ ਬਾਬੂਗਿਰੀ ਜਿਹਨੂੰ ਆਪਾਂ ਕਹਿੰਦੇ ਹਾਂ, ਸੋ ਪਹਿਲਾਂ ਨਾਲੋਂ ਬੈਟਰ ਹੋ ਗਈਆਂ ਜੀ? ਚੀਜ਼ਾਂ ਐਨਓਸੀ ਵਗੈਰਾ ਲੈਣੀਆਂ ਜਾਂ ਟਾਈਮ ਲੱਗ ਜਾਂਦਾ ਇਹਨਾਂ 'ਤੇ? ਪਹਿਲਾਂ ਨਾਲੋਂ ਬੈਟਰ ਹੋਈਆਂ ਨੇ, ਕਿਉਂਕਿ ਔਨਲਾਈਨ ਹੋ ਗਿਆ ਕਨਸੈਪਟ। ਬਸ ਇਹ ਹੈਗਾ ਕਿ ਥੋੜ੍ਹੇ ਚੱਕਰ ਤਾਂ ਘਟ ਗਏ, ਬਟ ਮਤਲਬ ਓਨਾ ਸਮੂਥ ਵੀ ਨਹੀਂ ਹੋਇਆ ਕਿ ਆਪਾਂ ਫਾਈਲ ਕਰਤਾ ਤੇ ਆਪਣੇ ਕੋਲੇ ਆ ਗਿਆ। ਪਰ ਪਹਿਲਾਂ ਨਾਲੋਂ ਠੀਕ ਹੈ ਕਿ ਬਾਹਰ ਮਤਲਬ ਗੇਟ ਦੇ ਬਾਹਰ ਕੋਈ ਬਾਬੂ ਨਹੀਂ ਬੈਠਾ, ਤੁਸੀਂ ਉਹਨੂੰ ਮਿਲ ਕੇ ਕਹਿਣਾ ਨਹੀਂ ਕਿ ਉਹ ਕਰਵਾ ਦਿਓ, ਤੁਸੀਂ ਔਨਲਾਈਨ ਆਪਣਾ ਜਿਹੜਾ ਹੈਗਾ ਸਬਮਿਟ ਕਰਨਾ ਹੈ ਤੇ ਉਹਦੇ ਥਰੂ ਦਾ ਚੈਨਲ ਤੁਹਾਡੇ ਕੋਲੇ ਆ ਜਾਣਾ, ਤੇ ਪਹਿਲਾਂ ਨਾਲੋਂ ਸੌਖਾ ਹੋ ਗਿਆ ਕੰਮ। ਗ੍ਰੇਟ ਜੀ, ਆਪਾਂ ਕਾਫੀ ਸਾਰੀਆਂ ਚੀਜ਼ਾਂ ਡਿਸਕਸ ਕਰ ਲਈਆਂ ਇਹਦੇ ਵਿੱਚ। ਇੱਕ ਤਾਂ ਇਹ 'ਚ ਮੈਂ ਇਹ ਕਹੂੰਗਾ ਵੀ ਜਦੋਂ ਤੁਸੀਂ ਨਵਾਂ ਬਿਜ਼ਨਸ ਸਟਾਰਟ ਕਰਦੇ ਹੋ ਜਾਂ ਨਵਾਂ ਕੋਈ ਤੁਸੀਂ ਕਣਫ ਕਰਨੀ, ਆਪਣੀ ਬ੍ਰਾਂਡ ਬਿਲਡਿੰਗ ਕਰਨੀ ਹੈ ਬਿਜ਼ਨਸ ਦੇ ਵਿੱਚ, ਸੋ ਉਹ ਇੰਡੀਆ ਦੇ ਵਿੱਚ ਉਹਦੇ ਕੀ ਚੈਲੇਂਜਸ ਹੈਗੇ ਨੇ ਜਾਂ ਕਿੰਨਾ ਕੁ ਸੌਖਾ ਹੈ ਬ੍ਰਾਂਡ ਬਿਲਡਿੰਗ ਕਰਨੀ, ਮਾਰਕੀਟ ਕਰਨਾ ਹੈ? ਸੋ ਇਹਦੇ ਬਾਰੇ ਤੁਸੀਂ ਕੀ ਕਹੋਗੇ? ਇੰਡੀਆ ਦੇ ਵਿੱਚ ਜਾ ਕੇ ਜਦੋਂ ਆਪਾਂ ਕੋਈ ਬਿਜ਼ਨਸ ਕਰਦੇ ਹਾਂ ਸੈਟਅਪ, ਜਦੋਂ ਆਪਾਂ ਬ੍ਰਾਂਡ ਆਪਣਾ ਰਜਿਸਟਰਡ ਕਰਾ ਕੇ ਮਾਰਕੀਟ 'ਚ ਉਤਰਦੇ ਹਾਂ, ਸਭ ਤੋਂ ਪਹਿਲਾਂ ਤਾਂ ਦਿੱਕਤ ਇਹੀ ਹੈਗੀ ਕਿ ਉਹ ਚੀਜ਼ਾਂ ਕਾਪੀਰਾਈਟ ਬਹੁਤ ਜਲਦੀ ਹੁੰਦੀਆਂ ਨੇ। ਮਤਲਬ ਬ੍ਰਾਂਡ, ਤੁਸੀਂ ਆਪਣਾ ਬ੍ਰਾਂਡ ਰਜਿਸਟਰਡ ਕਰਾਇਆ ਤੇ ਤੁਸੀਂ ਤਾਂ ਹਜੇ ਉਹਦੀ ਲਾਂਚ ਦੀ ਤਿਆਰੀ ਕਰ ਰਹੇ ਹੈਗੇ ਹੋ ਕਿ ਇਸ ਤਰੀਕੇ ਨੂੰ ਅਸੀਂ ਬ੍ਰਾਂਡ ਉਤਾਰਨਾ, ਬਟ ਤੁਹਾਡੀ ਕਾਪੀ ਇਹ ਨਹੀਂ ਪਤਾ ਤੁਹਾਡੇ ਤੋਂ ਪਹਿਲਾਂ ਮਾਰਕੀਟ ਦੇ ਵਿੱਚ ਆ ਗਈ ਹੋਵੇ। ਉਹ ਚੀਜ਼ ਤੋਂ ਬਚਣ ਦੇ ਲਈ ਇਹ ਥੋੜ੍ਹਾ ਜਿਹਾ ਇੰਡੀਆ ਦੇ ਵਿੱਚ ਬੜਾ ਔਖਾ ਹੋ ਜਾਂਦਾ ਹੈ। ਮਤਲਬ ਤੁਸੀਂ ਕੋਈ ਫੂਡ ਦੀ ਆਈਟਮ ਤਿਆਰ ਕੀਤੀ ਹੈਗੀ ਕਿ ਤੁਸੀਂ ਕਹਿ ਰਹੇ ਹੋ ਕਿ ਯਾਰ ਮੈਂ ਆਪਣਾ ਨਮਕੀਨ 19 ਤਰੀਕ ਨੂੰ ਮਾਰਕੀਟ 'ਚ ਉਤਾਰਾਂਗਾ, ਤੁਹਾਡਾ ਸੇਲਮੈਨ ਜਾਂ ਮਤਲਬ ਸੇਲ ਦੇ ਵਿੱਚ ਤੁਹਾਡਾ ਪ੍ਰੋਡਕਟ ਲੈ ਕੇ ਜਾਊਗਾ ਤਾਂ ਤੁਹਾਡੇ ਪ੍ਰੋਡਕਟ ਤੋਂ ਪਹਿਲਾਂ ਤੁਹਾਡਾ ਹੀ ਪ੍ਰੋਡਕਟ ਉੱਥੇ ਪਿਆ ਹੋਣਾ ਜਿਹੜਾ ਕਿ ਤੁਸੀਂ ਮੈਨੂਫੈਕਚਰਿੰਗ ਵੀ ਨਹੀਂ ਕੀਤਾ ਹੋਣਾ। ਮਤਲਬ
ਉਹ ਹੈ ਵੀ ਆਪਣੇ ਬ੍ਰਾਂਡ ਨੂੰ ਥੋੜ੍ਹਾ ਲਾਂਚ ਕਰਨ ਤੋਂ ਪਹਿਲਾਂ ਮਤਲਬ ਓਪਨ ਅਪ ਨਾ ਕੀਤਾ ਜਾਵੇ ਥੋੜ੍ਹਾ ਜਿਹਾ, ਥੋੜ੍ਹਾ ਉਹਦੇ ਵਿੱਚ ਧਿਆਨ ਰੱਖ ਕੇ ਮਤਲਬ ਕਿ ਪ੍ਰੋਪਰ ਬ੍ਰਾਂਡਿੰਗ ਦੇ ਨਾਲ ਹੀ ਮਾਰਕੀਟ ਦੇ ਵਿੱਚ ਬ੍ਰਾਂਡ ਨੂੰ ਉਤਾਰਿਆ ਜਾਵੇ ਤਾਂ ਕਿ ਲੂਪਹੋਲਸ ਨਾ ਹੋਣ, ਮਤਲਬ ਲੀਕ ਆਊਟ ਚੀਜ਼ਾਂ ਤੋਂ ਬਚਣਾ ਪੈ ਰਿਹਾ ਥੋੜ੍ਹਾ। ਬਿਲਕੁਲ ਜੀ, ਬੇਸਿਕਲੀ ਲੈਟਸ ਸੇ ਕਿਸੇ ਨੇ ਬਿਜ਼ਨਸ ਕੋਈ ਓਪਨ ਕਰਨਾ ਹੈ ਜਾਂ ਸਰਵਿਸ ਇੰਡਸਟਰੀ 'ਚ ਜਾਣਾ ਹੈ, ਸੋ ਉੱਥੇ ਕੀ ਕਾਰਪੋਰੇਸ਼ਨ ਆਪਾਂ ਨੂੰ ਐਲ ਐਲ ਸੀ ਕੀ ਕਹਿੰਦੇ ਇੱਥੇ, ਜਿਵੇਂ ਹੁੰਦੀਆਂ ਲਿਮਿਟਡ ਲਾਇਬਿਲਿਟੀ, ਸੀ ਐਲ ਜੀ ਹੋ ਗਿਆ, ਸੀ ਐਲ ਜੀ ਹੋ ਗਿਆ। ਹਾਂ, ਉਹਦਾ ਥੋੜ੍ਹਾ ਜਿਹਾ ਇੱਕ ਵਾਰੀ ਪ੍ਰੋਸੈਸ ਹਾਂਜੀ ਹਾਂਜੀ ਲੈਸੇ ਕਿਸੇ ਨੇ ਕੋਈ ਪੈਸਾ ਲੈ ਕੇ ਆ ਰਿਹਾ ਆਪਣੀ ਕਾਰਪੋਰੇਸ਼ਨ ਕਰਾਉਣੀ, ਕੀ ਸਟੈਪਸ ਹੁੰਦੇ ਨੇ, ਕੀ ਕਰਨਾ ਚਾਹੀਦਾ ਉਹਨੂੰ? ਦੇਖੋ ਮੇਨ ਤਾਂ ਜਦੋਂ ਆਪਾਂ ਇੰਡੀਆ ਦੇ ਵਿੱਚ ਆਉਂਦੇ ਹੈਗੇ ਹਾਂ, ਮਤਲਬ ਕਿ ਜਦੋਂ ਤੁਸੀਂ ਲੈਂਡ ਪਰਚੇਜ਼ ਕਰਨੀ ਹੈ ਉਹ ਅਰਬਨ ਦੇ ਵਿੱਚ ਕਰ ਰਹੇ ਹੋ ਜਾਂ ਰੂਲਰ ਦੇ ਵਿੱਚ ਕਰ ਰਹੇ ਹੋ, ਹਨਾ, ਉਹ ਦੋਨੋਂ ਚੀਜ਼ਾਂ ਦਾ ਧਿਆਨ ਰੱਖਣਾ। ਜੇ ਤੁਸੀਂ ਅਰਬਨ ਦੇ ਵਿੱਚ ਕਰ ਰਹੇ ਹੈਗੇ ਤਾਂ ਉਹਦੀਆਂ ਅਲੱਗ ਅਲੱਗ ਪਾਲਿਸੀਜ਼ ਨੇ, ਰੂਲਰ ਦੇ ਵਿੱਚ ਕਰ ਰਹੇ ਹੋ ਤਾਂ ਉਹਦੀਆਂ ਅਲੱਗ ਅਲੱਗ ਪਾਲਿਸੀਜ਼ ਨੇ। ਮਤਲਬ ਰੂਲਰ ਦੇ ਵਿੱਚ ਈਜ਼ੀ ਹੁੰਦਾ ਹੈ, ਅਰਬਨ ਦੇ ਵਿੱਚ ਥੋੜ੍ਹਾ ਟਫ ਹੁੰਦਾ ਹੈ। ਤਾਂ ਪਹਿਲਾਂ ਤਾਂ ਤੁਹਾਨੂੰ ਇਹ ਮਾਈਂਡ ਸੈਟਅਪ ਬਣਾ ਕੇ ਚੱਲਣਾ ਪਊਗਾ ਕਿ ਤੁਸੀਂ ਦੋਨਾਂ ਦੇ ਵਿੱਚੋਂ ਕਿਸ ਏਰੀਏ 'ਚ ਜਾਣਾ ਪ੍ਰੈਫਰ ਕਰਦੇ ਹੋ, ਅਰਬਨ ਦੇ ਵਿੱਚ ਜਾਂ ਰੂਲਰ ਦੇ ਵਿੱਚ। ਜੇ ਤੁਸੀਂ ਅਰਬਨ ਦੇ ਵਿੱਚ ਜਾਂਦੇ ਹੋ ਤਾਂ ਤੁਸੀਂ ਕਾਰਪੋਰੇਸ਼ਨ ਦੇ ਅੰਡਰ ਆ ਗਏ, ਕਾਰਪੋਰੇਸ਼ਨ ਦੇ ਵਿੱਚ ਜਾ ਕੇ ਤੁਹਾਨੂੰ ਕੁਝ ਫਾਰਮੈਲਿਟੀਜ਼ ਕਰਨੀਆਂ ਪੈਂਦੀਆਂ ਨੇ, ਹੈ ਨਾ, ਉਹ ਥੋੜ੍ਹਾ ਟਫ ਹੈਗਾ ਪ੍ਰੋਸੈਸ ਉਹਨਾਂ ਦਾ। ਬਟ ਜੇ ਤੁਸੀਂ ਰੂਲਰ ਦੇ ਵਿੱਚ ਕਰ ਰਹੇ ਹੋ ਤਾਂ ਉਹਦੇ ਵਿੱਚ ਕਾਫੀ ਘੱਟ ਜਾਂਦੀ ਹੈ ਤੁਹਾਡੀ ਜਿਹੜੀ ਫਾਰਮੈਲਿਟੀਜ਼ ਨੇ, ਉਹ ਕਾਫੀ ਘੱਟ ਜਾਂਦੀਆਂ ਨੇ। ਲਾਈਕ ਪਿੰਡਾਂ ਦੇ ਸਰਪੰਚ ਹੈਗੇ ਆ ਨਾ, ਉਹਨੂੰ ਜਸਟ ਫੋਨ ਕਰ ਦੋ ਕਿ ਇੱਥੇ ਸਟੈਂਪ ਲਾਣੀ ਆ ਤਾਂ ਉਹ ਲਾ ਦੇਗਾ, ਹੈ ਨਾ, ਉਹ ਉਹ ਉਹਦੇ 'ਤੇ ਆਪਣਾ ਕੰਮ ਚੱਲ ਜਾਂਦਾ। ਬੇਸਿਕਲੀ ਜਿਹੜਾ ਸਰ ਰਜਿਸਟਰ ਕਰਾਉਣਾ ਬਿਜ਼ਨਸ ਭਾਜੀ, ਜਿਵੇਂ ਆਪਾਂ GST ਨੰਬਰ ਲੈਣਾ, ਬਿਜ਼ਨਸ ਰਜਿਸਟਰ ਕਰਾਉਣਾ, ਇਜ਼ ਇਟ ਅ ਕੰਪਲਿਕੇਟਡ ਪ੍ਰੋਸੈਸ ਜਾਂ ਈਜ਼ੀ ਹੋ ਜਾਂਦਾ ਹੈ ਹੁਣ? ਨਹੀਂ, GST ਬਹੁਤ ਈਜ਼ੀ ਹੈ ਸਰ, GST ਬਹੁਤ ਜ਼ਿਆਦਾ ਈਜ਼ੀ ਹੈ। ਬਸ CLU ਹੋ ਗਿਆ, ਪੋਲਿਊਸ਼ਨ ਹੋ ਗਿਆ, ਉਹ ਥੋੜ੍ਹੇ ਕੰਪਲੀਕੇਟਡ ਹੈਗੇ ਨੇ। ਬਟ ਜੇ ਆਪਾਂ ਛੋਟਾ ਬਿਜ਼ਨਸ ਕਰਨਾ ਹੈ, ਲਾਈਕ ਸਮਾਲ ਸਕੇਲ ਕਰਨਾ ਹੈ, ਤਾਂ ਉਹਦੇ ਲਈ GST ਕਾਫੀ ਜ਼ਿਆਦਾ ਈਜ਼ੀ ਹੈ। ਵਿਦਇਨ 2 ਡੇਜ਼, 3 ਡੇਜ਼ ਤੁਹਾਨੂੰ ਤੁਹਾਡਾ ਜਿਹੜਾ GST ਨੰਬਰ ਹੈ ਉਹ ਇਸ਼ੂ ਹੋ ਜਾਂਦਾ ਔਨਲਾਈਨ ਹੀ। ਲੈਟਸ ਸੇ ਕੋਈ ਤੁਸੀਂ ਕੱਪੜਿਆਂ ਦਾ ਕਲੋਥਿੰਗ ਸਟੋਰ ਖੋਲ੍ਹਣਾ ਹੈ ਆਪਣਾ ਉੱਥੇ, ਜੀ ਕੋਈ ਤੁਸੀਂ 50 ਲੱਖ ਦਾ ਇਨਵੈਸਟਮੈਂਟ ਕੀਤੀ ਹੈ ਜਾਂ 1 ਕਰੋੜ ਦੀ ਇਨਵੈਸਟਮੈਂਟ ਕੀਤੀ ਹੈ, ਇੱਕ ਸ਼ੋਰੂਮ ਜਿਹਾ ਟਾਈਪ ਖੋਲ੍ਹਣਾ, ਤੋ ਉਹਦੇ ਵਾਸਤੇ ਕੀ ਪ੍ਰੋਸੈਸ ਹੁੰਦਾ? ਇੱਕ ਤੁਹਾਨੂੰ ਆਪਣੀ ਫਰਮ ਰਜਿਸਟਰ ਕਰਨੀ ਪੈਣੀ ਹੈ, ਟ੍ਰੇਡਮਾਰਕ ਵੀ ਰਜਿਸਟਰ, ਫਰਮ ਰਜਿਸਟਰ ਕਰਨੀ ਪਏਗੀ। ਟ੍ਰੇਡਮਾਰਕ ਵੀ ਜੇ ਤਾਂ ਤੁਸੀਂ ਆਪਣਾ ਬ੍ਰਾਂਡ ਲਾਂਚ ਕਰਨਾ ਤਾਂ ਤੁਸੀਂ ਟ੍ਰੇਡਮਾਰਕ ਲਾਂਚ ਕਰੋ। ਜੇ ਤੁਸੀਂ ਫਰੈਂਚਾਈਜ਼ ਲੈ ਰਹੇ ਹਾਂ ਤਾਂ ਤੁਹਾਨੂੰ ਆਪਣਾ ਟ੍ਰੇਡਮਾਰਕ ਲਾਂਚ ਕਰਨ ਦੀ ਲੋੜ ਨਹੀਂ, ਜਾਂ ਤੁਸੀਂ ਲੋਕਲ ਬ੍ਰਾਂਡ ਦੇ ਕੱਪੜੇ ਵੇਚਣੇ ਹੈਗੇ ਤਾਂ ਉਹ ਡੈਫੀਨੇਟਲੀ ਸਿੱਧੀ ਟ੍ਰੇਡਿੰਗ ਹੋਗੀ। ਉਹਦੇ ਵਿੱਚ ਕੋਈ CLU ਨਹੀਂ ਲੈਣਾ, ਕੋਈ ਪੋਲਿਊਸ਼ਨ ਦੀ NOC ਨਹੀਂ ਲੈਣੀ, ਕਾਰਪੋਰੇਸ਼ਨ ਦੀ ਪ੍ਰੋਪਰਟੀ ਨਾਲ ਜੁੜ ਚੁੱਕੀ NOC, ਉਹ ਲੈਣ ਦੀ ਲੋੜ ਨਹੀਂ। ਸਿੰਪਲ ਇੱਕ GST ਨੰਬਰ ਲੈਣਾ, ਤੁਸੀਂ ਜੇ ਪਾਰਟਨਰ 'ਤੇ ਫਰਮ ਬਣਾ ਰਹੇ ਹੋ ਤਾਂ ਇੱਕ ਡੀਡ ਲਿਖੀ ਜਾਏਗੀ, ਡੀਡ ਦੇ ਅਕੋਰਡਿੰਗ ਹੀ ਪੈਨ ਨੰਬਰ ਆਏਗਾ, ਆਫਟਰ ਪੈਨ ਨੰਬਰ ਤੁਹਾਡਾ ਪੈ GST ਨੰਬਰ ਆ ਜਾਏਗਾ ਤਾਂ ਤੁਸੀਂ ਆਪਣਾ ਬਿਜ਼ਨਸ ਗਰੋ ਕਰ ਸਕਦੇ। ਜੇ ਪ੍ਰੋਪਰਾਈਟਰ ਹੋਏਗੇ ਹੋ ਤਾਂ ਉਹ ਜ਼ਿਆਦਾ ਈਜ਼ੀ ਹੈ, ਆਪਣੇ ਪੈਨ ਦੇ ਨਾਲ ਤੁਸੀਂ ਆਪਣਾ GST ਨੰਬਰ ਅਪਲਾਈ ਕਰੋਗੇ, 2-3 ਦਿਨ ਦੇ ਵਿੱਚ GST ਨੰਬਰ ਆ ਜਾਣਾ ਅਤੇ ਤੁਸੀਂ ਆਪਣਾ ਜਿਹੜਾ ਬਿਜ਼ਨਸ ਹੈ ਉਹਨੂੰ ਸ਼ੁਰੂ ਕਰ ਸਕਦੇ ਹੋ। ਪ੍ਰੋਪਰਾਈਟਰ ਅਤੇ ਦੂਜੇ ਕੀ ਫਰਕ ਹੈਗਾ ਜੀ? ਪਾਰਟਨਰਸ਼ਿਪ ਦੇ ਪ੍ਰੋਪਰਾਈਟਰ ਦੇ ਵਿੱਚ ਤਾਂ ਇਹ ਹੁੰਦਾ ਕਿ ਜੇ ਤੁਸੀਂ ਸਿੰਗਲ ਇੱਕ ਮਾਲਕ ਹੈਗੇ ਹੋ ਤਾਂ ਉਹਦੇ ਵਿੱਚ ਤੇਰੀਆਂ ਟੈਕਸ ਦੀਆਂ ਰਿਸੋਰਸ ਘੱਟ ਨੇ, ਹੈ ਨਾ, ਉਹ ਟੈਕਸ ਜ਼ਿਆਦਾ ਨਹੀਂ ਹੁੰਦਾ ਹੈਗਾ। ਪਰ ਪਾਰਟਨਰਸ਼ਿਪ ਦੇ ਵਿੱਚ ਇਹ ਹੁੰਦਾ ਕਿ ਪਹਿਲਾਂ ਡੀਡ ਲੱਗਦੀ ਹੈ, ਪ੍ਰੋਪਰ ਡੀਡ ਲਿਖੀਆਂ ਜਾਂਦੀਆਂ ਨੇ, ਹੈ ਨਾ, ਉਹ ਕਿਹਦਾ ਕਿੰਨਾ ਸ਼ੇਅਰ ਹੈ, ਕਿੰਨੀ ਮਤਲਬ ਉਹ ਕੈਪੀਟਲ ਗੇਨ ਕਰ ਰਿਹਾ ਹੈਗਾ, ਤਾਂ ਉਹ ਥੋੜ੍ਹਾ ਲੰਬਾ ਹੋ ਜਾਂਦਾ ਪ੍ਰੋਸੈਸ। ਮਤਲਬ ਜੇ ਤੁਸੀਂ ਪਾਰਟਨਰਸ਼ਿਪ ਕਰਦੇ ਹੈਗੇ ਥੋੜ੍ਹਾ ਥੋੜ੍ਹਾ ਮਤਲਬ 15-20 ਦਿਨਾਂ ਦਾ ਗੈਪ ਲੈ ਕੇ ਚੱਲੋ। ਜੇ ਤੁਸੀਂ ਪ੍ਰੋਪਰਾਈਟਰ ਹੋ ਤਾਂ ਤੁਸੀਂ ਨਾਲ ਦੀ ਨਾਲ ਸੋਚਣ ਤੋਂ ਦੂਸਰੇ ਦਿਨ ਆਪਣਾ ਜਿਹੜਾ ਸਿਸਟਮ ਹੈ ਉਹਨੂੰ ਚਾਲੂ ਕਰ ਸਕਦੇ। ਅੱਛਾ, ਦੂਸਰੇ ਦਿਨ ਹੀ ਤੁਹਾਨੂੰ ਬਿਜ਼ਨਸ ਨੰਬਰ ਉਹ ਮਿਲ ਜਾਂਦਾ ਹੈ ਸਰ? ਜੀ, ਦੂਸਰੇ ਤੋਂ ਤੀਸਰੇ ਦਿਨ ਤੁਹਾਨੂੰ ਮਿਲ। ਉਹਦੇ ਵਿੱਚ ਵੀ ਤੁਸੀਂ ਕਾਰਪੋਰੇਟ ਅਕਾਊਂਟ ਵਗੈਰਾ ਖੁਲਾ ਸਕਦੇ ਹੁੰਦੇ ਹੋ? ਹਾਂਜੀ ਬਿਲਕੁਲ, ਜਦੋਂ ਤੁਹਾਡਾ ਨੰਬਰ ਆ ਗਿਆ ਤਾਂ ਆਫਟਰ ਦੈਟ ਤੁਸੀਂ ਬੈਂਕਿੰਗ ਦੇ ਨਾਲ ਜੁੜ ਜਾਂਦੇ ਹੋ ਅਤੇ ਉਹ ਤੁਹਾਡਾ ਮਤਲਬ 2-3 ਦਿਨ ਦੇ ਵਿੱਚ ਬੈਂਕਿੰਗ ਇੱਥੇ ਹੁਣ ਓਪਨ ਹੋ ਜਾਂਦੀ ਹੈ ਔਨਲਾਈਨ। ਰਾਈਟ ਭਾਅ ਜੀ, ਜਿਹੜਾ ਪਾਰਟਨਰਸ਼ਿਪ ਜਾਂ ਇਹਦੇ ਵਿੱਚ ਜਿਵੇਂ ਬਿਜ਼ਨਸ ਦੇ ਵਿੱਚ ਟੈਕਸ ਵਗੈਰਾ ਕਿੰਨਾ ਕੁ ਪੇ ਕਰਦੇ ਹਾਂ ਆਪਾਂ ਇੰਡੀਆ ਦੇ ਵਿੱਚ ਜੇ ਪ੍ਰੋਫਿਟ ਦੇ ਉੱਪਰ? ਪ੍ਰੋਫਿਟ ਦੇ ਉੱਪਰ ਮੇਨਲੀ ਕੀ ਹੁੰਦਾ ਕਿ ਮੈਂ ਪਹਿਲਾਂ ਵੀ ਗੱਲ ਦੱਸ ਕੇ ਗਿਆ ਕਿ ਲੋਕ ਬੁੱਕਸ ਦੇ ਵਿੱਚ ਥੋੜ੍ਹਾ ਜਿਹਾ, ਹੈ ਨਾ, ਕਰ ਦਿੰਦੇ ਆ ਕਿ ਯਾਰ ਕੱਚੀ 'ਚ ਰੱਖ ਲਿਆ, ਪੱਕੇ 'ਚ ਰੱਖ ਲਿਆ। ਬਟ ਜਿੱਦਾਂ ਇਨਕਮ ਟੈਕਸ ਦੇ ਵਿੱਚ ਹੁਣ 7 ਲੱਖ ਤੱਕ ਦੀ ਆਪਾਂ ਨੂੰ ਪ੍ਰੋਪਰਾਈਟਰਸ਼ਿਪ ਫਰਮ ਦੇ ਵਿੱਚ ਤਾਂ 7 ਲੱਖ ਜੋ ਇਨਕਮ ਟੈਕਸ ਪੇ ਕਰਨਾ ਹੈ। ਪਾਰਟਨਰਸ਼ਿਪ ਫਰਮ ਦੇ ਵਿੱਚ ਹੁੰਦਾ ਕਿ ਤੁਸੀਂ 0 ਤੋਂ ਲੈ ਕੇ 80 ਮਤਲਬ ਤੁਹਾਡੇ 'ਤੇ ਟੈਕਸ ਜਿਹੜੇ ਨੇ ਉਹ ਸ਼ੁਰੂ ਹੋ ਜਾਂਦੇ ਆ। ਜੇ ਤੁਸੀਂ ਛੋਟਾ ਬਿਜ਼ਨਸ ਕਰਨਾ ਹੈ ਤਾਂ ਆਈ ਥਿੰਕ ਪ੍ਰੋਪਰਾਈਟਰਸ਼ਿਪ ਇਜ਼ ਦ ਬੈਸਟ ਆਪਸ਼ਨ। ਤਾਂ 7 ਲੱਖ ਤੱਕ ਕੋਈ ਟੈਕਸ ਨਹੀਂ ਹੈ? 7 ਲੱਖ ਦੇ ਪ੍ਰੋਫਿਟ ਤੱਕ? ਨਹੀਂ, 7 ਲੱਖ ਇਨਕਮ ਟੈਕਸ ਤੋਂ ਕੋਈ ਟੈਕਸ ਨਹੀਂ, 0 ਹੈ ਜੀ। ਦੈਟਸ ਗ੍ਰੇਟ ਐਕਚੁਅਲੀ, ਫਿਰ ਤਾਂ ਸਹੀ ਹੈਗਾ ਜੀ। ਅਤੇ ਬੇਸਿਕਲੀ ਜੇ ਲੈਸ ਤੁਸੀਂ ਥੋੜ੍ਹਾ ਜਿਹਾ ਸਕੇਲ ਮੀਡੀਅਮ ਸਕੇਲ ਹੈਗਾ, ਵੱਡਾ ਹੈਗਾ, 50 ਲੱਖ ਦਾ ਪ੍ਰੋਫਿਟ ਕਰਦੇ ਤੁਸੀਂ, ਵਿਚ ਇਜ਼ ਨੋਟ ਵੈਰੀ ਅਨਯੂਜ਼ਲ ਨਾਊਡੇਜ਼ ਸਾਲ ਦੇ ਵਿੱਚ, ਉਹਦੇ 'ਤੇ ਕਿੰਨਾ ਟੈਕਸ ਆ ਜਾਂਦਾ ਅਪਰੋਕਸੀਮੇਟ ਕੀ? ਉਹਦੇ 'ਤੇ ਸਰ ਜੇ ਤੁਸੀਂ ਇੱਦਾਂ ਹੁੰਦਾ ਕਿ 7 ਲੱਖ ਤੋਂ 15 ਲੱਖ 'ਚ ਜਾਂਦੇ ਹੋ ਤਾਂ 10% ਹੈਗਾ ਆ,
ਸੋ ਡਜ਼ ਨੋਟ ਮੈਟਰ ਵੀ ਕਿੱਡਾ ਸਕੇਲ ਹੈਗਾ, ਸੋ ਇਹ ਇਹ ਫਰਕ ਹੈਗਾ ਜੀ ਉੱਥੇ ਬਿਜ਼ਨਸ ਦੇ ਵਿੱਚ। ਸੋ ਭਾਅ ਜੀ ਹੁਣ ਆਪਾਂ ਲਾਸਟ 'ਤੇ ਜਿਹੜੀਆਂ ਗੱਲ ਕਰਾਂਗੇ ਵੀ ਬਿਜ਼ਨਸ ਨੂੰ ਛੱਡ ਕੇ ਜਿਵੇਂ ਕਹਿੰਦੇ ਵੀ ਬੰਦੇ ਇੱਥੇ ਰਹਿੰਦੇ ਨੇ ਪੈਸਾ ਇੰਡੀਆ 'ਚ ਇਨਵੈਸਟ ਕਰਨਾ, ਹੁਣ ਆਪਾਂ ਇਨਵੈਸਟਿੰਗ ਆਪਸ਼ਨ ਦੇ ਵਿੱਚ ਬੈਸਟ ਤੁਹਾਡੇ ਹਿਸਾਬ ਨਾਲ ਕੀ ਆਈਡੀਆਜ਼ ਹੈਗੇ ਨੇ? ਕਿਉਂਕਿ ਹੁਣ ਤਾਂ ਜ਼ਮੀਨ ਜ਼ਮੀਨ ਮਹਿੰਗੀ ਹੋ ਗਈ ਪਿੰਡਾਂ ਦੇ ਵਿੱਚ, ਹੈ ਨਾ, ਅਤੇ ਹਾਂਜੀ ਬਿਲਕੁਲ ਐਗਰੀਕਲਚਰ ਅਰਬਨ ਵਿੱਚ ਕੋਈ ਕਮਰਸ਼ੀਅਲ ਪ੍ਰੋਪਰਟੀ ਲੈਣੀ ਚਾਹੀਦੀ ਆ ਜਾਂ ਸਟਾਕ ਮਾਰਕੀਟ 'ਚ ਪੈਸਾ ਲਾਉਣਾ ਚਾਹੀਦਾ ਜਾਂ ਬੌਂਡ ਬੂੰਡ ਖਰੀਦਣੇ ਚਾਹੀਦੇ ਆ ਜਾਂ ਕੋਈ ਗੋਲਡ ਵਗੈਰਾ 'ਚ, ਤੁਹਾਡਾ ਕੀ ਥੋਟ ਪ੍ਰੋਸੈਸ ਹੈ, ਕਿੱਥੇ ਪੈਸਾ ਲਾਉਣਾ ਚਾਹੀਦਾ ਇਹਨਾਂ ਰਾਈਟ ਨੂੰ? ਦੇਖੋ ਜੇ ਤਾਂ ਤੁਸੀਂ ਐਗਰੀਕਲਚਰ ਬੇਸ ਨੂੰ ਪਹਿਚਾਣਦੇ ਹੋ, ਐਗਰੀਕਲਚਰ ਲੈਂਡ ਨੂੰ ਜਾਣਦੇ ਹੋ, ਤੁਹਾਨੂੰ ਲੱਗਦਾ ਕਿ ਮੈਂ ਕਦੇ ਵੀ ਅੱਗੇ ਇੰਡੀਆ ਦੇ ਵਿੱਚ ਘੁੰਮ ਸਕਦਾ ਹਾਂ ਨਾ, ਜਾਂ ਖੇਤੀ ਨਾਲ ਤੁਹਾਡਾ ਕੋਈ ਨੋਨ ਹੈਗਾ ਇੱਧਰ ਖੇਤੀ ਕਰ ਸਕਦਾ, ਤਾਂ ਐਗਰੀਕਲਚਰ ਲੈਂਡ ਬੈਸਟ ਆਪਸ਼ਨ ਹੈ। ਕਿਉਂਕਿ ਐਗਰੀਕਲਚਰ ਲੈਂਡ ਦੇ ਵਿੱਚ ਵੀ ਜਿਹੜੀ ਗਰੋਥ ਹੈ ਉਹ ਡੇ ਟੂ ਡੇ ਵੱਧ ਰਹੀ ਹੈਗੀ ਆ, ਮਤਲਬ ਜਿਵੇਂ ਪੰਜਾਬੀ 'ਚ ਕਹਿ ਦਿਉ ਠੇਕੇ ਦਾ ਰੇਟ ਵੀ ਵੱਧ ਰਿਹਾ, ਮਤਲਬ ਬੰਦੇ ਨੇ ਐਗਰੀਕਲਚਰ ਲੈਂਡ ਲਈ ਹੈ ਤਾਂ ਉਹ ਠੇਕੇ 'ਤੇ ਦੇ ਕੇ ਆਪਣਾ ਚਲਾ ਗਿਆ ਹੈ ਨਾ, NREs ਬਾਹਰ ਚਲੇ ਗਏ ਤਾਂ ਉਹ ਵੀ ਰੇਟ ਇਨਕਰੀਜ਼ ਹੋ ਰਹੇ ਹੈਗੇ ਨੇ। ਜਾਂ ਤੁਸੀਂ ਜੇ ਤੁਹਾਨੂੰ ਸਮਝ ਹੀ ਹੈ ਨਹੀਂ, ਮਤਲਬ ਤੁਸੀਂ ਐਗਰੀਕਲਚਰ ਲੈਂਡ ਨਾਲ ਜੁੜੇ ਹੀ ਹੈ ਨਹੀਂ, ਕਾਫੀ ਟਾਈਮ ਤੋਂ ਤੁਸੀਂ ਕੱਟ ਆਫ ਹੋ ਗਏ ਹੈਗੇ ਹੋ, ਤਾਂ ਆਈ ਥਿੰਕ ਤੁਸੀਂ ਇਸ ਮਤਲਬ ਕਿ ਕਨਸੈਪਟ ਦੇ ਵਿੱਚ ਨਾ ਪਾਓ ਤਾਂ ਬੈਟਰ ਹੈ। ਤਾਂ ਤੁਸੀਂ ਅਰਬਨ ਦੇ ਵਿੱਚ ਕੋਈ ਵੀ ਪ੍ਰੋਪਰਟੀ ਖਰੀਦ ਕੇ ਉਹਨੂੰ ਛੱਡ ਸਕਦੇ ਹੋ, ਲਾਈਕ ਕੋਈ ਸ਼ੋਰੂਮ ਬਣਾ ਕੇ ਰੈਂਟ 'ਤੇ ਦੇਗੇ, ਤੁਹਾਨੂੰ ਚੰਗੀ ਇਨਕਮ ਤੁਹਾਨੂੰ ਦੇ ਸਕਦਾ ਆ। ਲੈਂਡ ਲੈ ਕੇ ਛੱਡ ਕੇ ਚਲੇ ਜਾਣਾ ਆਈ ਥਿੰਕ ਇਟਸ ਨੋਟ ਗੁੱਡ, ਮਤਲਬ ਉਹ ਲੈਂਡ ਦੇ ਉੱਪਰ ਕੋਈ ਬਿਲਡਿੰਗ ਬਣਾ ਕੇ ਉਹਨੂੰ ਤੁਸੀਂ ਰੈਂਟ 'ਤੇ ਦੇਗੇ, ਕੋਈ ਬੈਂਕਿੰਗ ਨੂੰ ਦੇਗੇ ਜਾਂ ਕਿਸੇ ਟਾਵਰ ਇੰਡਸਟਰੀ ਨੂੰ ਦੇਗੇ, ਕਿਸੇ ਅਦਰ ਇੰਡਸਟਰੀ ਨੂੰ ਦੇਗੇ, ਉਹ ਬੈਸਟ ਰਹੂਗਾ ਤੁਹਾਡੇ ਲਈ। ਹਾਂ ਮੈਨੂੰ ਉਹਦੇ 'ਚ ਸ਼ੇਅਰ ਮਾਰਕੀਟ ਤਾਂ ਸਰ ROI ਵੀ ਜ਼ਿਆਦਾ ਹੈ ਨਾ ਜੇ ਤੁਸੀਂ, ਹਾਂ ਉਹਦੇ ਵਿੱਚ ROI ਵੀ ਜ਼ਿਆਦਾ ਹੈ ਬਿਲਕੁਲ ਜੀ ਬਿਲਕੁਲ। ਕਿਉਂਕਿ ਮੈਂ ਦੇਖਿਆ ਛੋਟੀ ਛੋਟੀ ਦੁਕਾਨਾਂ ਦਾ ਵੀ ਜਿਹੜਾ ਰੈਂਟ ਹੈ ਅੱਜ ਕੱਲ੍ਹ 20,000-25,000, ਕਈ ਵਾਰ 15,000 ਡਿਪੈਂਡ ਕਰਦਾ ਹੈ। ਬਿਲਕੁਲ ਬਿਲਕੁਲ, ਮਤਲਬ ਜਿੱਦਾਂ ਹੁਣ ਛੋਟੇ ਸ਼ਹਿਰ ਹੈਗੇ ਨੇ ਚੰਡੀਗੜ੍ਹ ਤੋਂ ਬਾਅਦ ਜਦੋਂ ਇਹਦੇ ਪਟਿਆਲੇ ਨੂੰ ਆ ਜਾਂਦੇ ਆ, ਸੰਗਰੂਰ ਨੂੰ ਆ ਜਾਂਦੇ ਆ, ਆਲੇ ਦੁਆਲੇ ਜਿਹੜੀਆਂ ਇੰਡਸਟਰੀਜ਼ ਹੁੰਦੀਆਂ ਨੇ ਨਾ, ਉੱਥੇ ਜਿਹੜੇ ਵਰਕਰ ਕੰਮ ਕਰਦੇ ਆ, ਲਾਈਕ ਹੁਣ NRIs ਤੁਸੀਂ ਬੈਠੇ ਹੋ ਤੁਹਾਨੂੰ ਵੀ ਪਤਾ ਨਾ, ਤਾਂ ਉਹਨਾਂ ਨੇ ਛੋਟੇ ਛੋਟੇ ਮਕਾਨ ਲੈਣੇ ਹੁੰਦੇ ਆ, ਛੋਟੇ ਛੋਟੇ ਮਤਲਬ ਉਹ PG ਟਾਈਪ ਲੈਂਦੇ ਹੈਗੇ ਨਾ, ਤਾਂ ਇੱਦਾਂ ਦੇ ਜਿਹੜੇ ਲੋਕ ਮਤਲਬ ਮੈਂ ਦੇਖਦਾ ਕੁਛ ਲੋਕ ਉਹ PG ਟਾਈਪ ਬਣਾ ਕੇ ਛੱਡ ਕੇ ਚਲੇ ਜਾਂਦੇ ਆ, ਤਾਂ ਉਹ ਚੰਗੀ ਅਰਨਿੰਗ ਲੈਂਦੇ ਆ, ਉਹਦੀ ਮਤਲਬ ਕਿ ਪ੍ਰੋਫਿਟ ਵੀ ਅੱਛਾ ਹੈ ਅਤੇ ਉਹਦੇ ਵਿੱਚ ਸਰਵਿਸ ਚਾਰਜਸ ਵੀ ਉਹਨਾਂ ਨੂੰ ਵਧੀਆ ਮਿਲ ਜਾਂਦੇ ਆ, ਅਤੇ ਲੈਂਡ ਵੈਲਿਊ ਤਾਂ ਵੱਧ ਰਹੀ ਰਹੀ ਹੈ, ਤੁਹਾਡੀ ਲੈਂਡ ਪਈ ਹੈਗੀ ਆ 10 ਸਾਲ, ਹਰ ਸਾਲ ਉਹਦੀ ਲੈਂਡ ਵੈਲਿਊ ਵੱਧ ਰਹੀ ਹੈ, ਬਟ ਜੇ ਉਹਦੇ 'ਤੇ ਬਿਲਡਿੰਗ ਤੁਸੀਂ ਬਣਾ ਕੇ ਉਹਨੂੰ ਕੀਤਾ ਹੋਇਆ ਤਾਂ ਉਹ ਤੁਹਾਨੂੰ ਮਤਲਬ ਅੱਛਾ ਮਤਲਬ ਜਿਹੜਾ ਹੈਗਾ ਉਹ ਦੇ ਰਹੀ ਹੈਗੀ ਆ ਰਿਟਰਨ ਜੀ। ਆਈ ਥਿੰਕ ਬੈਸਟ ਆਪਸ਼ਨ। ਮੈਂ ਆਪਣੇ ਫਰੈਂਡ ਕੋਲ ਬੈਠਾ ਸੀ ਉਹ ਦੁਕਾਨਾਂ ਦਾ, ਮੈਂ ਕਿਹਾ ਕਿੰਨਾ ਕੁ ਰੈਂਟ ਹੋਇਆ, ਕਹਿੰਦੇ ਜੀ 15-20 ਹਜ਼ਾਰ ਰੈਂਟ ਹੈਗਾ ਇੱਥੇ ਦੁਕਾਨ ਦਾ। ਮੈਂ ਰੇਟ ਕੀ ਆ? ਬਿਲਕੁਲ ਸਰ ਬਿਲਕੁਲ, 25-30 ਲੱਖ 'ਚ ਦੁਕਾਨ ਕਹਿੰਦੇ ਮਿਲਦੀ ਹੈਗੀ ਆ। ਸੋ ਮੈਂ ਉਸ ਹਿਸਾਬ ਨਾਲ ਦੇਖਿਆ 25-30 ਲੱਖ ਦਾ ਏਕੜ ਹੈਗਾ ਅੱਜ ਦੀ ਡੇਟ ਵਿੱਚ, ਹੈ ਨਾ, ਅਤੇ ਜੇ ਤੁਸੀਂ ਜ਼ਮੀਨ ਲੈਂਦੇ ਹੋ ਤਾਂ ਠੇਕਾ ਤੁਹਾਨੂੰ 80,000 ਮਿਲਦਾ ਸਾਲ ਦਾ, ਪਰ ਇਹਦੇ 'ਚ 15, ਮੈਂ ਉਹੀ ਕਹਿ ਰਿਹਾ ਸੀ, ਜੇ ਹਿਸਾਬ ਨਾਲ ਤੁਹਾਨੂੰ 1.5-2 ਲੱਖ ਤੁਹਾਨੂੰ ਮਿਲਦਾ ਹੈਗਾ ਡਬਲ ROI, ਐਂਡ ਇੰਨੀ ਸਿਰਦਰਦੀ ਵੀ ਹੈ ਨਹੀਂ ਕੋਈ। ਜੀ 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 ਜੀ। ਸੋ ਆਪਾਂ ਕਹਿ ਰਹੇ ਹਾਂ ਵੀ ਅਰਬਨ ਪ੍ਰੋਪਰਟੀ ਵੀ ਜਿਹੜੀ ਜਿਹੜੀ ਰੈਂਟ ਦੇ ਰਹੀ ਆ ਪ੍ਰੋਪਰਟੀ, ਉਹ ਵੀ ਇੱਕ ਅੱਛਾ ਆਈਡੀਆ ਹੋ ਸਕਦੀ ਹੈ ਨਾ ਜੇ ਤੁਸੀਂ ਪ੍ਰੋਪਰਟੀ ਦੇ ਵਿੱਚ ਜਾਣਾ। ਬਿਲਕੁਲ ਬਿਲਕੁਲ। ਤਾਂ ਬਾਕੀ ਸਟਾਕ ਮਾਰਕੀਟ ਬਾਰੇ ਤੁਹਾਡਾ ਕੀ ਖਿਆਲ ਆ ਵੀ ਇੰਡੀਆ ਦੀ ਮਾਰਕੀਟ ਹਾਲੇ ਵੀ ਠੀਕ ਹੈ ਜਾਂ ਮਹਿੰਗਾ ਹੋ ਗਿਆ ਕੰਮ, ਹੁਣ ਵੈਲਿਊ ਜ਼ਿਆਦਾ ਹੋ ਗਈ? ਨਹੀਂ ਇੰਡੀਆ ਮਤਲਬ ਮਾਰਕੀਟ ਦਾ ਇਹ ਹੈ ਕਿ ਮਾਰਕੀਟ ਇੰਡੀਆ ਦੀ ਨਾ ਮਤਲਬ ਸਟੇਬਲ ਜੀ ਰਹਿੰਦੀ ਆ, ਜੇ ਤੁਸੀਂ ਸਟਾਕ ਮਾਰਕੀਟ ਦੇ ਵਿੱਚ ਲਾਉਂਦੇ ਆ ਤਾਂ ਤੁਸੀਂ, ਮੈਂ ਨਹੀਂ ਕਹਿੰਦਾ ਕਿ ਲੋਸਿਸ ਮਤਲਬ ਕਿ ਬਹੁਤੇ ਲੋਸਿਸ ਨਹੀਂ ਹੁੰਦੇ, ਪਰ ਤੁਸੀਂ ਪ੍ਰੋਫਿਟ ਵੀ ਉਸ ਲੈਵਲ 'ਤੇ ਕਵਰ ਨਹੀਂ ਕਰ ਪਾਓਗੇ। ਜਾਂ ਤਾਂ ਦੇਖੋ ਇਹ ਹੁੰਦਾ ਕਿ ਬੰਦਾ ਪੂਰੀ ਤਰ੍ਹਾਂ ਦੇ ਵਿੱਚ ਉਹਦੀ ਨੌਲੇਜ ਰੱਖਦਾ ਹੋਵੇ, ਜ਼ਿਆਦਾਤਰ ਨੁਕਸਾਨ ਉੱਥੇ ਹੁੰਦੇ ਨੇ ਜਦੋਂ ਅਸੀਂ ਕਿਸੇ ਦੂਸਰੇ ਦੀ ਗੱਲ ਮੰਨ ਕੇ ਦੇ ਵਿੱਚ ਉਤਰ ਜਾਂਦੇ ਆ, ਹੈ ਨਾ। ਪਹਿਲਾਂ ਤੁਸੀਂ ਜੇ ਤੁਸੀਂ ਮਤਲਬ ਇੰਡੀਆ ਦੇ ਵਿੱਚ ਆ ਰਹੇ ਹੈਗੇ ਹੋ ਜਾਂ ਉੱਥੇ ਬੈਠੇ ਇਨਵੈਸਟ ਕਰ ਰਹੇ ਹੈਗੇ ਆ, ਤਾਂ ਫਸਟਲੀ ਤੁਸੀਂ ਇਹ ਦੇਖੋ ਕਿ ਅਸੀਂ ਦਿਨ ਦੇ ਵਿੱਚ ਘੰਟੇ ਜਾਂ 2 ਘੰਟੇ ਉਸ ਚੀਜ਼ ਲਈ ਕੱਢਣੇ ਆ, ਮਤਲਬ ਉਹਨੂੰ ਪੂਰਨ ਤੌਰ 'ਤੇ ਸਟੱਡੀ ਕਰਨਾ, ਜੋ ਮੇਰਾ ਸਿਨੈਰੀਓ ਕਹਿੰਦਾ ਆ। ਮਤਲਬ ਜ਼ਿਆਦਾਤਰ ਲੋਕ ਜਿੱਦਾਂ ਸਕਿੱਲਡ ਕੰਮ ਹੈ ਥੋੜ੍ਹਾ ਜਿਹਾ, ਜੇ ਤੁਸੀਂ ਹਾਂ ਸਕਿੱਲਡ ਕੰਮ ਹੈਗਾ। ਬਿਲਕੁਲ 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 ਜੀ ਬਿਲਕੁਲ। ਸੋ ਥੈਂਕ ਯੂ ਭਾਅ ਜੀ, ਆਈ ਥਿੰਕ ਬਹੁਤ ਡਿਟੇਲ ਵਿੱਚ ਚਰਚਾ ਹੋ ਗਈ ਅਤੇ ਕਾਫੀ ਸਾਰੇ ਤੁਸੀਂ ਆਈਡੀਆ, ਜੇ ਕੋਈ ਐਂਡ 'ਤੇ ਤੁਸੀਂ ਕੁਛ ਹੋਰ ਐਡ ਕਰਨਾ ਚਾਹੋਗੇ ਤਾਂ ਪਲੀਜ਼। ਬਿਲਕੁਲ ਸਰ, ਮੈਂ ਤਾਂ ਇਹੀ ਕਹੂੰਗਾ ਕਿ ਇੰਡੀਆ ਦੇ ਵਿੱਚ ਜਿੱਦਾਂ ਤੁਸੀਂ ਸਰ ਮਾਈਗ੍ਰੇਸ਼ਨ ਦੀ ਗੱਲ ਕੀਤੀ ਸੀਗੀ, ਸੋਰੀ, ਅਤੇ ਜੇ ਤੁਸੀਂ ਇੱਧਰ ਆਉਂਦੇ ਹੈਗੇ ਤਾਂ ਤੁਸੀਂ ਮਤਲਬ ਕਿ ਮੀਡੀਅਮ ਸਕਾਲ ਦੇ ਜਿਹੜੇ ਬਿਜ਼ਨਸ ਨੇ ਉਹਨਾਂ ਦੇ ਵਿੱਚ ਗਰੋਥ ਕਰੋ ਤਾਂ ਕਾਫੀ ਤੁਹਾਨੂੰ ਜਿਹੜਾ ਹੈਗਾ ਵਧੀਆ ਰਿਟਰਨ ਮਿਲੂਗਾ। ਸੋ ਬਾਕੀ ਮਤਲਬ ਇੰਡੀਆ ਦੇ ਲੋਕ ਜਾਂ ਤੁਸੀਂ ਸਾਰੇ ਇੰਡੀਅਨ ਹੀ ਹੋ, ਹੈ ਨਾ, ਬਾਹਰ ਬੈਠੇ ਹੋ, ਤਾਂ ਜਦੋਂ ਕੋਈ ਆਪਣਾ ਬੰਦਾ ਵਾਪਸ ਆਉਂਦਾ ਤਾਂ ਉਹਦੀ ਤਰੱਕੀ ਦੇ ਲਈ ਇੱਕ ਚੀਜ਼ ਮੈਂ ਦੇਖੀ ਹੈ ਕਿ ਲੋਕ ਮਤਲਬ ਹੈਲਪ ਵੀ ਕਰਦੇ ਆ ਕਿ ਯਾਰ ਆਪਣਾ ਬੰਦਾ ਬਾਹਰੋਂ ਆ ਕੇ ਇੱਥੇ ਬਿਜ਼ਨਸ ਕਰ ਰਿਹਾ ਹੈਗਾ ਤਾਂ ਆਪਾਂ ਉਹਦੇ ਲਈ ਮਤਲਬ ਜੁੜੀਏ, ਅਤੇ ਉਹ ਇੱਕ ਚੰਗਾ ਮਤਲਬ ਕਿ ਤੁਹਾਡੀ ਬਿਜ਼ਨਸ ਗਰੋਥ ਦੇ ਲਈ ਇੱਕ ਬਹੁਤ ਚੰਗਾ ਪੁਆਇੰਟ ਹੁੰਦਾ ਹੈ। ਅਤੇ ਅਸੀਂ ਤਾਂ ਕਹਿੰਦੇ ਹਾਂ ਕਿ ਲੋਕ ਉਮੀਦ ਕਰਦੇ ਨੇ ਕਿ ਤੁਸੀਂ ਆ ਕੇ ਇੰਡੀਆ
आके अपना इंडिया दे विच बिजनेस सेटअप करो तो आप सारे है ना थोड़ी हेल्प करिए तो आप बाकी भी ग्रो करिए। बिल्कुल जी, थैंक यू सो मच भाजी इन्नी इनसाइटफुल टॉक वास्ते, बहुत शुक्रिया जी। आप फिर कंटिन्यू करांगे किसी होर एपीसोड दे विच। थैंक यू सो मच जी। जी बिल्कुल बिल्कुल, थैंक यू सर, सत श्री अकाल।